सत्कर्ता। सत्कर्ता गुरु गरीब नवाज, गरीब साहिब श्री गुरु ग्रंथ साहिब जीओ महाराज, तेरे कवन कवन गुण कह कह गावा, तू साहिब गुणी निधाना, तुमरी महिमा वर्ण न सको, तुमरी महिमा वर्ण न सको, तू ठाकुर ऊच भगवाना, सतगुर तेरे रास्ते अंदर ऐ दिल फर्श बिछावा, सोने चरण तुसांदा जोड़ा, सोने चरण तुसांदा जोड़ा, दोए नैन बनावा, अखां बिच सफेदी आई, तक दया रा तेरा, अखां बिच आशिक आशिक हर कोई कहंदा, आशिक आशिक हर कोई कहंदे, सिर टेढ़ी पगड़ी धर के, सिर तो परे इश्क दा डेरा, दीन दयाल परोसे तेरे, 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 दयाल परोसे तेरे, दीन दयाल परोसे तेरे, दीन दयाल परोसे तेरे, दीन दयाल परोसे तेरे।
सब परिवार चढ़ाया बेड़े, सब परिवार चढ़ाया बेड़े, सब पर परिवार चढ़ाया बेड़े, दीन दयाल परोसे तेरे, सब पर दयाल परोसे तेरे, सब परिवार चढ़ाया बेड़े, दयाल परोसे तेरे, सब परिवार चढ़ाया बेड़े, राम जपो जी ऐसे ऐसे, त्रू प्रहलाद जपो हर जैसे, दीन दयाल परोसे तेरे, सब परिवार चढ़ाया बेड़े, जा तिस पावे ता हुक्म मनावे, इस बेड़े को पार लंघावे, गुर प्रसाद ऐसी बुद्ध समानी, चूक गई फिर आवन जानी, कहो कबीर भज सारंग पानी, और वार पार सब एको दानी, दीन दयाल परोसे तेरे, सब परिवार चढ़ाया बेड़े, दयाल परोसे तेरे, सब परिवार चढ़ाया बेड़े, दीन दयाल परोसे तेरे, सब परिवार चढ़ाया बेड़े, दीन दयाल परोसे तेरे, परिवार चढ़ाया बेड़े, दीन परिवार चढ़ाया बेड़े, सब परिवार चढ़ाया बेड़े, परिवार चढ़ाया बेड़े, सब परिवार चढ़ाया बेड़े, सब परिवार चढ़ाया बेड़े, दीन दयाल परोसे तेरे, सब परिवार चढ़ाया, दीन दयाल परोसे तेरे, सब परिवार चढ़ाया बेड़े, दीन दयाल परोसे तेरे।
तेरे सब परिवार चुड़ाया वे दीनदयाल भरोसे तेरे सब परिवार चढ़ाया बेड़े। राम जपो जी ऐसे ऐसे ध्रुव प्रहलाद जपियो हर जैसे। दीन दुनिया दे बाली कुदरती कृष्णा अलाही नूर महान शाहूकार तन तन साहेब श्री गुरु ग्रंथ साहेब जी महाराज उन्हां दी पाक पावन हाजरा हजूरी अंदर आप गुरसिख संगतां उन्हां महान शहीदां योध्यां दी याद विच जुड़े हो। महान शाहूकार में शब्द वरती है सत्संग शाहूकार तो कोई चीज लेनी होवे उस सानू ब्याजू चीज दंदा है ब्याज ते चीज सानू उत्थे लैन जाना पैंदा। बोलो सतनाम। सानू चीज लैन जाना पैंदा शाहूकार कोले चल के पर धन श्री गुरु ग्रंथ साहिब महाराज केवल संसार विच जागदी जोत ने जिहड़े सानू घर बैठे नूं सारियां चीजां हर वस्तु चाहे वह संसारी होवे चाहे अध्यात्मक होवे उठ के बन जा वह सानू घर बैठे नूं फल दिंदे ने। ये प्रमाण लेना बाणी दा प्रमाण पढ़ो चरण शरण गुरु एक पेंडा जाए चाली सतगुरु कोट पेंडा आगे होए एक बार तू कदम पुटता सही। आशिक आशिक हर कोई कहंदा टेढ़ी पगड़ी तरके सिर तो परे इश्क दा डेरा ये राह बड़ा मशक्कतां वाला है पर सतगुर कहंदे तू एक कदम पट मैं तेनू करोड़ा कदम लेना वांग। बोलो सतना। मैं तेनू करोड़ा कदम अगां लेना वांग। देखे कदे शाहूकार कदे सुने होका दंदा शाहूकार भी मेरे तो पैसे ले जो ब्याज नहीं मैं लंदा। धन श्री गुरु ग्रंथ साहिब महाराज केवल ऐसे ने जिहड़े चारे वर्णा नू संदेश दिंदे ने ऐ दुनिया दे लोको एक बार आओ तो सही एक कदम तो पुटो। पुटदे भी बिरले वाले ने जे पुटदे ने खन्यो तिखी बहलो निकी जिनेत मार्ग जाना। भाई साहब भाई गुरदास जी महाराज भी बारां विच बहुत सोहना कथन करते ने जिवें गुरु अमरदास महाराज की प्रमाण करते ने ऐ तेरी गुरु प्यारिया सिखी कैसी है खंडे नालो तिखी बाल नालो निकी तेरी सिखी प्यारिया खंडे नालो तिखी बाल नालो निकी तेरी सिखी सतगुरा खंडे नालो तिखी बाल नालो नालों तिखी बाल नालों निकी तेरी सिखी सत खंडे नालों तिखी बाल नालों निकी तेरी सिखी सतगुरा खंडे नालों तिखी बाल नालों निकी तेरी सिखी सतगुरा खंडे नालों Yeah.
सिखी सतगुरा, तेरी सिखी सतगुरा, सिखी सतगुरा, तेरी सिखी सतगुरा। खंडे नालों तिखी वाल नालों निकी तेरी सिखी सतगुरा, खंडे नालों तिखी वाल नालों निकी तेरी सिखी सतगुरा। खन्ने तिखी बालो निकी जिन एत मार्ग जाना, गुरु की सिखी गुरु का पेंडा सासन खंडे की धार नालों भी तिखा ते बाल नालों भी पतला है। बोलो सतनाम। भाई साहब भाई गुरदास जी महाराज एक बड़ी सोहनी कवित लिखते ने। भाई साहब जी कहते जैसन नृप धाम एक सह अधिक एक नायक अनेक राजा सबन लड़ावई। सत्संग अगे राजे महाराजे दे किनिया किनिया शादियां होंदियां, सुंदर तो सुंदर राणी उहदे राज भाग विच रहिंदी सी। भाई गुरदास महाराज कहिंदे जनमत जाके सुत वाही कै सुहाग भाग, सकल रानी मैं पटरानी सो कहावई। पर सुहागण होण दा माण उहनूं प्राप्त हुंदा सी जिहड़ी राणी अपने कुखों बालक नूं जन्म दिंदी सी। बोलो सतनाम श्री वाहेगुरु। पहलों राजियां दा ज़्यादा शादियां इसे करके हुंदे सी पुत्र प्राप्ति दे वास्ते। भाई साहब भाई गुरदास महाराज कहिंदे राणियां राजियां दे राज च बहुत सी बहुत हुंदियां ने, पर पटराणी सुहागण कहाउण दा सुभाग उहनूं ही प्राप्त हुंदा जिहड़े पुत्र नूं जन्म दवे, राजे दी वंश नूं अगे वधावे। असन बसन सहजासन संजोगी सभे राज अधिकार को सपूत ग्रह आवई। ते जिहड़ी राणी फिर पुत्र नूं जन्म दिंदी सी ना राजे दे आसणां दा सोहणे कपड़िआं दा वस्त्रां दा सुख उस राणी नूं ही मिलदा सी। बोलो सतनाम। फिर इसी तरह भाई साहब भाई गुरदास जी महाराज कहिंदे गुरसिख सबै गुरचरण सरन लिव, गुरसिख संद मिले निज पद पावई। मेरे वर्गे गुरसिख कहाउण वाले तां बथेरे तुरे फिरदे ने, पर उन्हां गुरसिखां विच्चों पास बिरले ही हुंदे ने। बोलो सतनाम। सतगुर दी शरण विच सिख तां बहुत आउंदे ने, पर कोई उहदे विच्चों बिरला ही गुरसिख पास हुंदा है। करनी फकीरी की दलगीरी, दर दर मंगना पैंदा, बोल कबोल सहना हांजी हांजी कहना पैंदा। ये गुरु दा राह ऐसा है कदे चल के तां देखो। गुरु अमरदास महाराज कहिंदे ये सिखी ऐ सतगुरा तेरा राह ऐसा है। भगत फरीद दी बाणी पढ़ो तन सुका पिंजर थिया, तलियां खुंडै अजे सो रब ना बोड़ियो देख बंदे के भाग। किड्डी कठिन तपस्या भगत फरीद साहब वह भी यह फरमान करते ने परमेश्वर तेरी याद विच जाको हर रंग लागू इस युग में सो कहियत है सूरा। इस युग दे अंदर जे कोई सूरा है ना इस युग में सोभा नाम की बिन नाम है सोभ ना होए, नाम तो बिना सोभा नहीं। सो अज तेरा पो का दिन है, सारे इतिहास जानते हैं छे पो तो लैके तेरह पो तक उम्र गुजर गई साड़ियाँ, बचपन तो सुनते आने। सत्संगत संसार की हिस्टरी पढ़ के देखो संसार विच केवल एक ऐसा जंग सी आनंदगढ़ का किला
ਜਿਹਨੂੰ 7 ਮਹੀਨੇ 19 ਦਿਨ ਘੇਰਾ ਪਿਆ ਰਿਹਾ। ਮੈਂ ਹੁਣੀ ਹੁਣੀ ਸ਼੍ਰੀ ਸੁਖਮਣੀ ਸੇਵਾ ਸੁਸਾਇਟੀ ਵੱਲੋਂ ਲੰਗਰ ਲਾਇਆ, ਉੱਥੇ ਵਿਚਾਰ ਕਰੀ। ਸੰਸਾਰ ਵਿੱਚ ਬਹੁਤ ਵੱਡੇ ਵੱਡੇ ਜੰਗ ਹੋਏ ਨੇ, ਭਾਰੀ ਭਾਰੀ ਜੰਗ, ਪਰ ਉਸ ਜੰਗਾਂ ਦੇ ਵਿੱਚ ਕਦੇ ਕਿਸੇ ਕਿਲ੍ਹੇ ਨੂੰ 7 ਮਹੀਨੇ 19 ਦਿਨ ਘੇਰਾ ਨਹੀਂ ਪਿਆ। ਵੱਧੋ ਵੱਧ 4 ਦਿਨ ਜੰਗ ਹੁੰਦਾ, ਉਹ ਘੇਰਾ ਪਿਆ ਰਿਹਾ, ਜੰਗ ਨਹੀਂ ਇੰਨਾ ਟਾਈਮ ਹੋਇਆ। ਘੇਰਾ ਕਿਉਂ ਪਿਆ ਰਿਹਾ? ਕਿਉਂਕਿ ਜਦੋਂ 22 ਧਾਰ ਰਾਜਿਆਂ ਨੇ ਔਰੰਗਜ਼ੇਬ ਨਾਲ ਰਲੇ, ਜੰਗ ਮਹਾਰਾਜ ਨਾਲ ਹੋਇਆ, ਅਤੇ 22 ਧਾਰ ਰਾਜਿਆਂ ਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ। ਸਾਧ ਸੰਗਤ ਕਹਿੰਦਾ, ਔਰੰਗਿਆ ਗੱਲ ਸੁਣ ਲੈ, ਜੇ ਤੂੰ ਕਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੂੰ ਜੰਗ ਨਾਲ ਜਿੱਤ ਲਏਗਾ, ਜਿੱਤ ਨਹੀਂ ਸਕਦਾ। ਤੂੰ ਕਹਿੰਦਾ ਮੈਂ ਜੰਗ ਨਾਲ ਜਿੱਤ ਲੂੰਗਾ, ਤੂੰ ਜਿੱਤ ਨਹੀਂ ਸਕਦਾ, ਬੜੇ ਯਤਨ ਕਰਕੇ ਦੇਖ ਲੈ, ਕੋਈ ਹੋਰ ਤਰੀਕਾ ਦੱਸ। ਫਿਰ ਔਰੰਗਜ਼ੇਬ ਨੇ 22 ਧਾਰ ਰਾਜਿਆਂ ਨੂੰ ਹੁਕਮ ਕੀਤਾ, ਤੁਸੀਂ ਇਉਂ ਕਰੋ, ਜੇ ਆਪਾਂ ਜੰਗ 'ਚ ਨਹੀਂ ਜਿੱਤ ਸਕਦੇ, ਕਿਲ੍ਹਾ ਤਾਂ ਘੇਰ ਹੀ ਸਕਦੇ ਹਾਂ। ਬੋਲੋ ਸਤਨਾਮ। ਕਿਲ੍ਹਾ ਤਾਂ ਘੇਰ ਹੀ ਸਕਦੇ ਹਾਂ, ਜੇ ਜੰਗ ਨਹੀਂ ਜਿੱਤ ਸਕਦੇ, ਤੁਸੀਂ ਇਉਂ ਕਰੋ, ਜਿੰਨੀ ਵੀ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਸੰਗਤ ਆਉਂਦੀ ਹੈ, ਸਾਰਿਆਂ ਦਾ ਆਉਣਾ ਜਾਣਾ ਬੰਦ ਕਰ ਦਿਉ। 7 ਮਹੀਨੇ 19 ਦਿਨ ਘੇਰਾ ਪਿਆ ਰਿਹਾ। ਅਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਤਾ ਕਿੰਨੇ ਦੂਰਦਰਸ਼ੀ ਸੀ। ਜਿਉਣ ਦੇ ਵਾਸਤੇ ਸਭ ਤੋਂ ਪਹਿਲਾਂ ਆਹਾਰ ਹੁੰਦਾ ਹਵਾ ਦਾ, ਹਵਾ ਸਾਰੇ ਕਿਤੇ ਸਟੇਬਲ ਹੈ, ਕੋਈ ਰੋਕ ਨਹੀਂ ਸਕਦਾ। ਦੂਜੇ ਤੌਰ 'ਤੇ ਪਾਣੀ ਆਉਂਦਾ, ਪਹਿਲਾ ਪਾਣੀ ਜੀਉ ਹੈ, ਜਿੱਤ ਹਰਿਆ ਸਭ ਕੋਏ। ਐਡੇ ਦੂਰਦਰਸ਼ੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਆਨੰਦਗੜ੍ਹ ਦੇ ਕਿਲ੍ਹੇ ਵਿੱਚ ਪਹਿਲਾਂ ਹੀ ਇੱਕ ਬੋਲੀ ਸਹਿਬ ਬਣਾਈ ਤਾਂ ਕਿ ਸਿੰਘਾਂ ਨੂੰ ਪਾਣੀ ਲਿਜਾਣ ਬਾਹਰ ਨਾ ਜਾਣਾ ਪਵੇ, ਉੱਥੋਂ ਹੀ ਪਾਣੀ ਦਾ ਆਹਾਰ ਕਰਵਾਇਆ। ਅਤੇ ਤੀਜੇ ਤੌਰ 'ਤੇ ਜੀਵਨ ਦੇ ਆਹਾਰ ਵਾਸਤੇ ਜ਼ਰੂਰੀ ਹੁੰਦਾ ਅੰਨ, ਅਤੇ ਸਾਧ ਸੰਗਤ ਤੋਂ ਵਸਤੂ ਕਿੰਨਾ ਕੁ ਟਾਈਮ ਚੱਲਣੀ ਸੀ। ਔਰੰਗਜ਼ੇਬ ਕਹਿੰਦਾ ਘੇਰਾ ਪਾ ਕੇ ਬੈਠੇ ਰਹੋ, ਕਦੇ ਤਾਂ ਗੁਰੂ ਕੇ ਸਿੰਘ ਬਾਹਰ ਆਉਣਗੇ ਹੀ ਨਾ, ਜਦੋਂ ਰਾਸ਼ਨ ਮੁੱਕਿਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀ ਸਿੱਖੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘਾਂ ਨੇ ਸਾਧ ਸੰਗਤ ਅੰਨ ਮੁੱਕ ਗਿਆ, ਅੰਦਰ ਸਿੰਘਾਂ ਨੇ ਦਰਖਤਾਂ ਦੇ ਪੱਤੇ ਖਾਣੇ, ਦਰਖਤਾਂ ਦੀਆਂ ਜੜ੍ਹਾਂ ਉਬਾਲ ਕੇ ਖਾਣੀਆਂ, ਸੱਕ ਲਾ ਲਾ ਕੇ ਖਾਣ ਲੱਗੇ ਸਿੰਘ, ਭੁੱਖੇ ਰਹਿ ਰਹਿ ਕੇ ਜੰਗ ਲੜੀ, ਸਹਾਰਦੇ ਰਹੇ। ਪਰ ਸਾਧ ਸੰਗਤ ਭਗਤ ਫਰੀਦ ਵਰਗਾ ਸੂਫੀ ਫਕੀਰ ਵੀ ਕਹਿੰਦਾ, ਫਰੀਦਾ ਮੌਤ ਨਾਲੋਂ ਭੁੱਖ ਬੁਰੀ। ਆਪਾਂ ਮੌਤ ਨੂੰ ਬੁਰੀ ਕਹਿੰਦੇ ਹਾਂ, ਪਰ ਮੌਤ ਨਾਲੋਂ ਸਾਧ ਸੰਗਤ ਭੁੱਖ ਬੁਰੀ ਹੈ। ਮੌਤ ਜ਼ਿੰਦਗੀ ਵਿੱਚ ਸਿਰਫ ਇੱਕ ਵਾਰ ਆਉਣੀ ਹੈ, ਭੁੱਖ ਨੇ ਹਰ ਦਿਨ 8 ਵਾਰ ਆਉਣਾ। ਬੋਲੋ ਸਤਨਾਮ। ਮੌਤ ਨਾਲੋਂ ਭੁੱਖ ਬੁਰੀ, ਅਤੇ ਸਾਧ ਸੰਗਤ ਉਸੇ ਭੁੱਖ ਤੋਂ, ਉਸੇ ਭੁੱਖ ਦੇ ਡਰ ਤੋਂ ਸਾਧ ਸੰਗਤ 40 ਸਿੰਘਾਂ ਨੇ ਬੇਦਾਵਾ ਦਿੱਤਾ, 40 ਸਿੰਘਾਂ ਨੇ ਬੇਦਾਵਾ ਦਿੱਤਾ। ਭਗਤ ਫਰੀਦ ਸਾਹਿਬ ਭੁੱਖ ਬਾਰੇ ਪਤਾ ਕੀ ਲਿਖਦੇ ਨੇ? ਫਰੀਦਾ ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ, ਇੱਥੇ ਲਾਵਣ ਹੈ, ਲਾਵਣ ਨਹੀਂ ਹੈਗਾ। ਆਪਾਂ ਪੜ੍ਹਦੇ ਹਾਂ ਸਿਆਣੇ ਜ਼ਿਆਦਾ ਟਕਸਾਲਾਂ 'ਚ, ਵਾਲੇ ਟਕਸਾਲੀ ਕਹਾਉਂਦੇ ਆ, ਪਰ ਸ਼ੁੱਧ ਉਚਾਰਨ ਲਾਵਣ ਨਹੀਂ, ਲਾਵਣ ਹੈ। ਭਗਤ ਫਰੀਦ ਸਾਹਿਬ ਨੇ ਜਾ ਕੇ ਮਿਸਤਰੀ ਨੂੰ ਕਿਹਾ ਵੀ ਮੈਨੂੰ ਰੋਟੀ ਬਣਾ ਕੇ ਦੇ ਦੇ ਕਾਠ ਦੀ। ਉਹ ਕਹਿੰਦਾ ਕੀ ਕਰੇਗਾ ਕਾਠ ਦੀ ਰੋਟੀ, ਤੇਰੀ ਕੀ ਭੁੱਖ ਲਾ ਦੂਗੀ? ਕਹਿੰਦਾ ਇਹੀ ਤਾਂ ਮੈਂ ਚਾਹੁੰਦਾ, ਮੈਂ ਕਾਠ ਦੀ ਰੋਟੀ ਬਣਾ ਤਾਂ ਦਊ, ਖਾਏਗਾ ਕਾਹਦੇ ਨਾਲ? ਭਗਤ ਫਰੀਦ ਸਾਹਿਬ ਕਹਿੰਦੇ ਤੂੰ ਕਾਠ ਦੀ ਰੋਟੀ ਬਣਾ ਦੇ, ਰੋਟੀ ਸਬਜ਼ੀ ਤੋਂ ਬਿਨਾਂ ਨਹੀਂ ਖਾਧੀ ਜਾਂਦੀ। ਕਹਿੰਦੇ ਤੂੰ ਮੈਨੂੰ ਕਾਠ ਦੀ ਰੋਟੀ ਬਣਾ ਕੇ ਦੇ ਦੇ, ਮੈਂ ਤਾਂ ਉਹਦੇ ਉੱਤੇ ਆਪਦੀ ਭੁੱਖ ਰੁਕੀ ਸਬਜ਼ੀ ਉਹ ਬਣਾ ਕੇ ਖਾ ਲੂੰ। ਬੋਲੋ ਸਤਨਾਮ। ਉਹ ਮੈਂ ਕਾਠ ਦੀ ਰੋਟੀ ਉੱਤੇ ਆਪਦੀ ਭੁੱਖੀ ਰੱਖ ਦੇਣੀ ਹੈ। ਮਹਾਰਾਜ ਐਂ ਪੜ੍ਹਦੇ ਹੁੰਦੇ, ਫਰੀਦਾ ਰੋਟੀ ਮੇਰੀ ਕਾਠ ਦੀ, ਰੋਟੀ ਮੇਰੀ ਕਾਠ ਦੀ, ਰੋਟੀ ਮੇਰੀ, ਫਰੀਦਾ ਰੋਟੀ ਮੇਰੀ, ਰੋਟੀ ਮੇਰੀ ਕਾਠ ਦੀ। ਪੜੋ ਸਾਰੇ, ਰੱਜ ਕੇ, ਲਾਵਣ ਮੇਰੀ ਭੁੱਖ,
रोटी मेरी काठ दी, रोटी मेरी काठ दी, लावण मेरी भुक रोटी। सत महीने 19 दिन घेरा पिया रहा है, सतसंग गुरु के सिंघा ने पत्ते खाए, फिर उस भुख तो दुखी होके 40 सिंघा ने बेदावा दिता। एक भुख बुरी, भुख दे नालो एक बुरी चीज़ हुंदी है चुक, चुक हुंदी है चकना, तो 40 सिंघा नू चक सी मसंदा दी। गज के बोलो सतनाम श्री वाहे गुरु। सतसंगत अगे ता चुक घरां नू ही हिलाउंदी सी, अज बंदे भी हिलाई पए ने। 40 सिंघां ने बेदावा दिता भुख तो दुखी होके। आपां कहने आ वी सिंघां ने माड़ा कीता, पर साध संगत उन्हां सिंघां दे नालों साडा बेदावा माड़ा है। बोलो सतनाम वाहेगुरु। उन्हां सिंघां ने जे बेदावा दिता है तां 7 महीने 19 दिन जंग लड़के बेदावा दिता है, दुखी होके की तो भुख तो। साध संगत असी 36 प्रकार के भोजन 50 लाख की कोठी विच रेंदे हुए भी बेदावा दिता होया है, कोठी च रेंदे हुए भी असी बेदावा दिता होया है। उदा सिंघा ने बेदावा दिता सी काली सियाई नाल लिख के, ते खदराने की ढाब ते लाल रंग के खून नाल वह सारा बेदावा ही पाड़ता सी। बोलो सतना असी कहने भी सिंघा ने माड़ा किया, सत्संग साढ़े तो माड़ा की है। हमने चंगे बुरा नहीं कहे, असी सुख तो दुखी होके बदावा दिने। सिखी कादा सत्संग की हाल होया पे, सिखां दे घरे होके असी बदावा दिने। कोई जपजी साहब का पाठ नहीं करना, उठदी बैड टीआं मंगदे आ, उठदी बैड टी मंगदे आ। सवेर नूं कहणगे ब्रेकफास्ट, अंग्रेजी चलती है। ब्रेकफास्ट का मतलब की हुंदा है? फास्ट जने बर्त, ब्रेक भावे तोड़ देना। रात नूं चार चार रोटियां खा के तां टैंकी फुल करके पैने, ते सवेरे उठ के कहने असी बर्त तोड़ना है। बर्त तोड़न नूं कितों 15 दिनां दा भुखा सी? भुख तो सिंघा ने कटी है, भुगता भगत फरीद साहब वर्गे भगता ने कटी है। ते सात संगत गुरबाणी आ बिना कुछ नाम जपण वालियां नूं पता की कहिंदी है? जिहड़ा बिना जपे, बिना नाम जपे, बिना जपजी साहब तो खांदा है ना कुछ। पढ़ो आसा जी दी वार, गुरु नानक पातशाह की कहिंदे ने? अन्न देवता, पानी देवता, बैसंतर देवता, लून, पंजवा पाया किरत। चार देवते पैंदे ने पहला, सब तो पहला अन्न देवता, फिर पानी देवता पैंदा, फिर बसंतर अग बनाउण वाली बसंतर देवती ते अग पकदी है, खाना पकदा है, ते आपां फिर उस तों बाद चौथा पाउने आ लून मिर्च। पंजवीं वस्तु उत्ते घी पा के खाने आ, पंजवा पाया किरत। होआ पाक पवित्र, पाक तो भाव हुंदी है रसोई। कहिंदे इह पंजे वस्तुआं पईआं, ओ पाक भोजन तैयार हो गया। ओ पाक भोजन तैयार होया किन्नी सुगंधी आउंदी है। ते सात संगत अगे गुरु नानक पातशाह की कहिंदे ने? पापी स्यों तन गड्डिया। ते असी सिफतां करदे आ, आ मानश देही मिल गई, जिस देही को सिमरह देव, सो देही भज सेवा। ये देही नूं पता फिर महाराज की कहिंदे ने? कहिंदे ओ पंजे देवते जाके ऐ प्राणियां बिना नाम जपण वालिया, तेरी देही विच जाके ओ पंजे देवते भी दुष्टे गए। बोलो सतनाम। थुक्कां पैंदियां ने तैनूं, तू बिना नाम जपे कुछ शकदे? ते सानूं साडी वडियाई सुणन दा शौक पिया होया है। ਇਹ ਮਾਨਸ਼ ਜਨਮ ਬਾਰੇ ਸੁਣਦੇ ਤਾਂ ਬਹੁਤਾਂ ਸਟੇਜਾਂ 'ਤੇ ਵੀ ਇਹ ਬਹੁਤ 84 ਦੇ ਗੇੜ 'ਚੋਂ ਨਿਕਲਿਆ ਆ, ਇਹ ਐਂ ਨਿਕਲਿਆ ਆ। ਪ੍ਰਸਾਦ ਸੰਗਤ ਡਾਕਟਰ ਕੋਲ ਆਪਣੀ ਬਿਮਾਰੀ ਦੱਸਣ ਜਾਈਦਾ,
ਉੱਥੇ ਆਪਣੀ ਅਰੋਗਤਾ ਨਹੀਂ ਦੱਸਣ ਜਾਈਦਾ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਆਉਂਦੇ ਹੋ ਤਾਂ ਇੱਥੇ ਆਪਣੇ ਤੋਂ ਉਲਟ ਸੁਣਿਆ ਕਰੋ। ਆਪਾਂ ਤਾਂ ਸਿੱਧੇ ਹੀ ਸੁਣਦੇ ਹਾਂ ਨਾ ਵੀ ਦੇਵਤੇ ਦੇਹੀ ਨੂੰ ਲੋਚਦੇ ਨੇ, ਮਹਾਂਪੁਰਖ ਬਚਨ ਕਰਦੇ ਹੁੰਦੇ ਕਹਿੰਦੇ ਦੇਵਤੇ ਉੱਥੇ ਹੀ ਚੰਗੇ ਨੇ, ਦੇਵਤਿਆਂ ਨੇ ਕਿਹੜਾ ਉਰਿਆ ਕਿ ਮੀਟ ਸ਼ਰਾਬਾਂ ਖਾਣੀਆਂ ਨੇ। ਬੋਲੋ ਸਤਨਾਮ। ਹਾਲੇ ਕਹਿੰਦੇ ਸਾਡਾ ਮਾਨਸ ਜਨਮ ਬਹੁਤ ਸਲਪ ਹੈ। ਹਾਂ ਲਿਖਿਆ ਗੁਰਬਾਣੀ ਦੇ ਅੰਦਰ ਭਾਈ ਸਾਹਿਬ ਭਾਈ ਗੁਰਦਾਸ ਮਹਾਰਾਜ ਨੇ ਆਪਣੀ ਕੁੰਜੀ ਅੰਦਰ ਵੀ ਲਿਖਿਆ ਉੱਤਮ ਜਨਮ ਸੋ ਮਾਨਸ ਦੇਹਾਂ ਹੈ। ਪ੍ਰਸਾਦ ਸੰਗਤ ਇਹ ਦੁਰਲਭ ਕਿੰਨੀ ਕੀਤੀ ਪਈ ਹੈ, ਖਾ ਖਾ ਮਾਸ ਮੀਟ ਆਂਡੇ ਖਾ ਖਾ ਕੇ ਸਭ ਕੁਛ ਦੁਰਲਭ ਹੀ ਕਰਿਆ ਪਿਆ। ਅਤੇ ਹਾਲੇ ਪਵਿੱਤਰ ਕਹਿੰਦੇ ਹਾਂ ਇਸ ਦੇਹੀ ਬਾਰੇ ਨੌਵੇਂ ਪਾਤਸ਼ਾਹ ਵੀ ਬਚਨ ਕਰਦੇ ਨੇ। ਕੀ ਬਚਨ ਕਰਦੇ ਨੇ? ਏਕ ਭਗਤ ਭਗਵਾਨ। ਆਪਾਂ ਕਹਿੰਦੇ ਹਾਂ ਨਾ ਵੀ 84 ਲੱਖ ਜੂਨ ਦੇ ਸਰਦਾਰ ਅਸੀਂ ਹਾਂ। ਜਹ ਪ੍ਰਾਣੀ ਕਹਿ ਨਾਹੇ ਮਨ, ਪ੍ਰਾਣੀ ਤੋਂ ਭਾਵ ਹੈ ਦੇ, ਪ੍ਰਾਣਾਂ ਨੂੰ ਸਾਂਭੀ ਰੱਖਣ ਵਾਲੀ ਆ ਦੇ। ਜਹ ਪ੍ਰਾਣੀ ਕਹਿ ਨਾਹੇ ਮਨ, ਜੈਸੇ ਸੂਕਰ ਨਾਨਕ ਮਾਨੋ ਤਾਹੇ ਧਨ। ਉਹ 84 ਲੱਖ ਦੇ ਜੂਨਾਂ ਦੇ ਸਰਦਾਰ ਕਹਾਉਣ ਵਾਲੇ ਆ, ਗੁਰੂ ਤੇਗ ਬਹਾਦਰ ਮਹਾਰਾਜ ਨੇ ਤੈਨੂੰ ਡਿਗਰੀ ਕੀ ਦਿੱਤੀ ਹੈ? ਸੂਰ ਦੀ, ਕੁੱਤੇ ਦੀ ਡਿਗਰੀ ਦਿੱਤੀ ਹੈ ਸਾਨੂੰ, ਜਿਹੜੀ ਦੇਹੀ 'ਚ ਨਾਮ ਨਹੀਂ ਹੈ। ਜਿਹੜੀ ਦੇਹੀ 'ਚ ਨਾਮ ਹੈ ਨੀ ਪਿਆਰਿਓ, ਦੇਹੀ 'ਚ ਨਾਮ ਹੈ ਨੀ ਪਿਆਰਿਓ, ਜਿਹੜੀ ਨਾਮ ਹੈ ਨੀ ਪਿਆਰਿਓ, ਨਾਮ ਹੈ ਨੀ ਪਿਆਰਿਓ, ਅੱਗ ਲਾ ਕੇ ਫੂਕ, ਦੇਹੀ 'ਚ ਨਾਮ ਹੈ ਨੀ ਪਿਆਰਿਓ, ਅੱਗ ਲਾ ਕੇ ਫੂਕ ਦਿਓ। ਜਿਹੜੀ ਦੇਹੀ 'ਚ ਨਾਮ ਹੀ ਨਹੀਂ ਉਹ ਤੋਂ ਕਰਾਉਣਾ ਕੀ ਹੈ? ਉਹ ਤਾਂ ਮਰਿਆਂ ਦੇ ਸਮਾਨ ਹੈ। ਫਰੀਦਾ ਜਿਸ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਉਹ ਤਾਂ ਮਰਿਆਂ ਦੇ ਸਮਾਨ ਹੈ ਹੁੰਦੇ ਹੋਏ ਵੀ। ਰਹੋ ਵਿਚਾਰ, ਸਾਨੂੰ ਸਵਾਦ ਪਿਆ ਹੋਇਆ ਆਪਣੀਆਂ ਵਡਿਆਈਆਂ ਸੁਣਨ ਦਾ। ਮਾਫ ਕਰਨਾ ਜੇ ਤਾਂ ਅਕਾਲੀਆਂ ਦਾ ਪ੍ਰਚਾਰ ਹੁੰਦਾ ਹੈ, ਉਹ ਕਹਿੰਦੇ ਪੰਥ ਸਾਡਾ ਹੀ ਬਚਾਇਆ। ਬੋਲੋ ਸਤਨਾਮ। ਉਹ ਕਹਿੰਦੇ ਪੰਥ ਸਾਡਾ ਹੀ ਬਚਾਇਆ। ਆ ਮੇਰੇ ਵਰਗੇ 50 ਇਕੱਠੇ ਕਰ ਲਓ, 2 ਘੰਟੇ ਦੇ ਦੀਵਾਨ ਵਿੱਚੋਂ 1.5 ਘੰਟਾ ਤਾਂ ਆਪਦੇ ਡੇਰਿਆਂ ਦੀਆਂ ਗੱਲਾਂ ਹੁੰਦੀਆਂ ਨੇ। ਬੋਲੋ ਸਤਨਾਮ। ਵੀ ਸਾਡੇ ਡੇਰੇ 'ਚ ਆਹ ਹੁੰਦਾ ਜੀ, ਸੰਤਾਂ ਦੇ ਡੇਰੇ 'ਚ ਆਹ ਹੁੰਦਾ, ਇਹੋ ਜਿਹੀਆਂ ਗੱਲਾਂ। ਕਿੱਥੇ ਤਾਂ ਪ੍ਰਚਾਰ ਕਰਨਾ ਸੀ ਗੁਰਬਾਣੀ ਦਾ, ਅਤੇ ਅਸੀਂ ਪ੍ਰਚਾਰ ਕਰ ਫਿਰਦੇ ਆਪਦਾ। ਜੇ ਫੈਡਰੇਸ਼ਨ ਵਾਲੇ ਇਕੱਠੇ ਕਰ ਲਓ, ਉਹ ਕਹਿੰਦੇ ਜੀ ਸਿੱਖੀ ਤਾਂ ਪਾਕਿਸਤਾਨ ਨੂੰ ਬਚ ਗਈ ਜੀ, ਫੜ ਕੇ ਅਸੀਂ ਉਹ ਰੱਖੀ ਹੋਈ ਹੈ, ਵੀ ਸਾਡੀ ਉਹ ਫੜੀ ਹੋਈ ਹੈ। ਜੇ ਕਮਿਊਨਿਟੀ ਵਾਲੇ ਇਕੱਠੇ ਕਰ ਲਓ, ਕਹਿੰਦੇ ਚੱਕ ਲਓ ਥੋੜੀਆਂ ਬਾਜੀ ਤਾਂ ਕੰਮ ਚੱਲੂਗਾ। ਇੱਥੇ ਆਪੋ ਆਪਣਾ ਪ੍ਰਚਾਰ ਹੋਇਆ ਪਿਆ, ਕਹਿੰਦੇ ਜੀ ਸਾਡੇ ਸੰਤ ਗੱਲਾਂ ਹੋਰ ਵੀ ਬਥੇਰੀਆਂ ਉੱਡਦੀਆਂ ਨੇ। ਸਾਡੇ ਸੰਤ ਤਾਂ ਜੀ ਸਾਰੀ ਸਾਰੀ ਰਾਤ ਨਹੀਂ ਸੌਂਦੇ। ਗੱਜ ਕੇ ਬੋਲੋ। ਸਾਰੀ ਰਾਤ ਨਹੀਂ ਸੌਂਦੇ। ਹੁਣ ਕਹਿ ਦਾਂ ਵੀ ਫਲਾਣਾ ਸੰਤ ਨਹੀਂ ਸੌਂਦਾ, ਬੀਬੀਓ ਘੱਟ ਤੁਸੀਂ ਵੀ ਨਹੀਂ। ਮਹਾਰਾਜ ਬੈਠੇ ਨੇ, ਜੇ ਨਾ ਹੁਣ 50 ਬੀਬੀਆਂ ਉੱਠ ਕੇ ਟਰਾਲੀ ਭਰ ਕੇ ਵਗ ਜਾਣ ਵੀ ਚਲੋ ਦਰਸ਼ਨ ਕਰਕੇ ਆਉਂਦੇ ਹਾਂ, ਜੇ ਸੰਤ ਦੇ ਕਿਹੜਾ ਦਰਸ਼ਨ ਹੈ, ਸਾਰੀ ਰਾਤ ਜਾਗਦਾ ਹੈ। ਸਤਸੰਗ ਦਿਨਾਂ 'ਚ ਸਵੇਰੇ ਤਾਂ ਖਾ ਲੈਣੇ ਨੇ ਬਦਾਮ, ਖਾ ਖਾ ਮੱਖਣ ਦੇ ਕੌਲੇ ਸਾਰੀ ਦਿਨ ਪਿਆ ਰਹਿਣਾ, ਸੇ ਸਾਰੀ ਰਾਤ ਜਾਗਣਾ ਸਿਖਾਲਾ ਹੀ ਹੈ, ਫਿਰ ਉਹਨੂੰ ਜਾਗਣ 'ਚ ਕੀ ਹਰਜ ਹੈ? ਦਿਨੇ ਤਾਂ ਪਏ ਰਹਿਣਾ, ਦੇਖਿਆ ਕਦੇ ਦਿਨੇ ਕੋਈ ਸੰਤ ਕੰਮ ਕਰਦਾ ਹੈ ਕਿ ਨਹੀਂ?
ते गल्लां करनियां बड़ियां ये तो सौण बारे फिर बुल्ले शाह भी लिखदा ना खा खा छड़ छड़ अन्न कर दियां पखंड छोड़े अन्न करे पखंड ना वो सुहागण ना वो रंड बीबीओ पखंड असी भी कर दिया रख दिया ना बर्त सवेरे सवेरे पंज तक खाने ने परौंठे वो भी घ्यो नाल गच ते गच करके डेढ़ किलो पी लेना सवेरे सवेरे दुध ते फिर कहणगे जी असीं तां सारा दिन खाना नहीं साडा तां बर्त रखिया होया है खाएंगे कितों चाहे कोई डंडे नाल खवावे फिर भी किहड़ा अंदर लंघना है वो है कि ते गल्लां उड़दियां ने जी सारी रात सौंदे ने बुल्ले शाह फकीर सी बहुत पहुंचया होया सत्संग सवेर दी पक्की अपने चेलियां नू आथन नू खवांदा सी आथन दी पक्की सवेर नू खवांदा सी सारी रात नहीं सी सौण दंदा चेलिया च आ गया हंकार भी अस तां बहुत पहुंचे हुए फकीर बन गए भी रातां नू जागदे आ कहिंदे बुल्ले शाह ने सारे चेले कट्ठे कर ले कहिंदे तुहानू हंकार हो गया पर बुल्ले शाह उत्थे इक शेर लिखदा है पढ़ियो प्रेम नाल की कहिंदा बुल्ले शाह राती जागण भगत सदावण राती जागण भगत सदावण राती जागण ती जागण भगत राती जागण भगत सदावण राती जागण भगत सदावण राती जागण कुत्ते राती जागण कुत्ते बुलिया राती जागण आहा हा बुलिया ऐ चेलियो तुसी हंकार करदे भी रातां नू जाग के जागना माड़ा नहीं है पर बुल्ले ने एक गल कही है राती जागण भगत सदावण ये माड़ा है रातां नू जागदे हो किहदे वास्ते जागदे हो आपदे वास्ते जागदे हो ना ते उहदे वास्ते भगत सदावणा ये माड़ा है बुल्ला कहिंदा रातें नू तां कुत्ते भी जागदे ने पर कुत्तियां दी फिर बड़ियाई करदा है बुल्ला बुल्ला कहिंदा जे रातां नूं कुत्ते जागदे ने तां कुत्ते भौंक भौंक गाह पा देण वी असीं रातां नूं जागदे आं पर कुत्ते दा सबर पता किड्डा रुखी सुखी खा मालक दी रुखी सुखी खा मालक दी ਜਾ ਰੋੜਾਂ ਤੇ ਸੁੱਤੇ ਜਾ ਰੋੜਾਂ ਤੇ ਸੁੱਤੇ ਆਹਾ ਰੋੜਾਂ ਤੇ ਜਾ ਕੇ ਸੌ ਜਾਂਦੇ ਨੇ ਰੋੜਾਂ ਤੇ ਸੌ ਜਾਂਦੇ ਨੇ ਜਿਹੋ ਜੀ ਮਾਲਕ ਪਾ ਦਿੰਦਾ ਬੁੱਲਿਆ ਕੁੱਤਿਆਂ ਨੂੰ ਰੋਟੀ ਦਰ ਮਾਲਕ ਦਾ ਕਦੇ ਨਾ ਛੱਡਦੇ ਦਰ ਮਾਲਕ ਦਾ ਕਦੇ ਨਾ ਛੱਡਦੇ ਦਰ ਮਾਲਕ ਦਾ ਸੌ ਵਾਰੀ ਭਾਵੇਂ ਕੁੱਟੇ ਬੁੱਲਿਆ ਸੌ ਵਾਰੀ ਭਾਵੇਂ ਉੱਠ ਬਾਲਿਆ ਤੂੰ ਸੁੱਤਾ ਰਹਿ ਗਿਆ ਉੱਠ ਬੁੱਲਿਆ ਤੂੰ ਤਾਂ ਸੁੱਤਾ ਰਹਿ ਗਿਆ
ਬੋਲਿਆ ਤੂੰ ਤਾਂ ਪਿਆਰਿਆ ਬਾਜੀ ਲੈ ਗਏ ਕੁੱਤੇ ਵਾਵਾ ਬਾਜੀ ਲੈ ਗਏ ਕੁੱਤੇ बाजी लै गए कुत्ते राती जागण भगत सदावण राती जागण कुत्ते बोला कहिंदा रातां नूं तां कुत्ते भी जागदे ने उह कुत्ते दी बड़ियाई पता किड्डी है कहिंदे रूखी सुखी खा मालक दी जा रोड़ां ते सुत्ते तुसीं कहिंदे असीं रूखी सुखी खा के जीवन गुजारदे आं रोड़ां ते जाके भी शुकराना करके पै जांदे ने दर मालक दा कदे नहीं छड्डदे सौ वारी भावें सौ वारी कुटदे दर छड्डदे ने ਆ ਇੱਥੇ ਇੱਕ ਪਤੀ ਦੇਵ ਥੱਪੜ ਮਾਰਦੇ ਬੀਬੀ ਦੇ ਦੋਏ ਦਿਨ ਝੋਲਾ ਪੇਕਿਆਂ ਨੂੰ ਹੁੰਦਾ ਹੈ ਕੱਲ੍ਹ ਨੂੰ ਆਪਦੇ ਜਵਾਕ ਦੇ ਥੱਪੜ ਮਾਰ ਕੇ ਦੇਖਿਓ ਜੇ ਅਗਲੇ ਦਿਨ ਨਾ ਟ੍ਰਿਬਿਊਨ 'ਚ ਨਿਕਲਿਆ ਆਵੇ ਵੀ ਫਲਾਣੇ ਪਿਓ ਨੇ ਥੱਪੜ ਮਾਰਿਆ ਸੀ ਅਤੇ ਅਸੀਂ ਕਿੱਥੇ ਫਿਰਦੇ ਹਾਂ ਉਹ ਬੁੱਲਾ ਕਹਿੰਦੇ ਆ ਉੱਠ ਬੁੱਲਿਆ ਤੂੰ ਤਾਂ ਸੁੱਤਾ ਰਹਿ ਗਿਆ ਬਾਜੀ ਲੈ ਗਏ ਕੁੱਤੇ ਬਾਜੀ ਤਾਂ ਕੁੱਤੇ ਮਾਰ ਗਏ ਤੂੰ ਤਾਂ ਭਗਤੀ ਸਦਾਉਂਦਾ ਰਹਿ ਗਿਆ ਦੁਨੀਆ ਨੂੰ ਇੱਕ ਹੋਰ ਚੱਲਿਆ ਇਤਿਹਾਸ ਸੁਣਾਉਣਗੇ ਅੱਖਾਂ 'ਚੋਂ ਬਰਾਗ ਰੋਏ ਆਉਂਦੇ ਨੇ ਰੋਣ ਲੱਗ ਜਾਂਦੇ ਨੇ ਫਿਰ ਬੀਬੀਆਂ ਹੱਥ ਬੰਨਦੇ ਨੇ ਵਾਹਿਗੁਰੂ ਵੱਡੇ ਇੱਥੇ 2.5 ਘੰਟੇ ਨਹੀਂ ਲੱਗਦੇ ਬ੍ਰਹਮ ਗਿਆਨੀ ਬਣਨ ਨੂੰ ਥੋੜ੍ਹਾ ਜਿਹਾ ਰੋਲੋ ਇਤਿਹਾਸ ਸੁਣਾਉਂਦੇ ਉਹਦੀ ਕਹਿਣਗੀਆਂ ਜੀ ਹਾਂ ਹਾਂ ਸੰਤਾਂ ਨੂੰ ਤਾਂ ਬਰਾਗ ਆ ਗਿਆ ਸੁਰਤੀ ਦਸਮ ਦੁਆਰ 'ਚ ਚੜ੍ਹ ਗਈ ਸੰਤਾਂ ਦੀ ਤਾਂ ਪਰ ਪੜ੍ਹੋ ਕਦੇ ਦਸਮ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਗ੍ਰੰਥ ਦਾ ਇੱਕ ਸਵਈ ਹੈ ਆ ਬਾਬਾ ਜੀ ਸਾਹਿਬ ਬੈਠੇ ਨੇ ਇਹਨਾਂ ਨੇ ਸਾਨੂੰ ਦਸਮ ਗ੍ਰੰਥ ਪੜ੍ਹਾਇਆ ਸੀ ਹੁਣ ਅੱਜ ਕੱਲ੍ਹ ਕੋਈ ਦਸਮ ਗ੍ਰੰਥ ਦੀ ਸੰਥਿਆ ਕਰਦਾ ਹੀ ਨਹੀਂ ਕੋਈ ਕਰਦਾ ਸੰਥਿਆ ਲੋੜ ਹੀ ਨਹੀਂ ਪੈਂਦੀ ਕੋਈ ਗੱਲ ਨਹੀਂ ਕੀ ਲੋੜ ਹੈ ਸੰਥਿਆ ਕਰਨ ਦੀ ਉਹ ਸਵਈਏ ਦੇ ਵਿੱਚ ਮਹਾਰਾਜ ਅੱਖ ਦੇ ਬਰਾਗ ਬਾਰੇ ਕਹਿੰਦੇ ਨੇ ਮਹਾਰਾਜ ਕਹਿੰਦੇ ਸਵਈਆਂ 'ਚ ਮਹਾਰਾਜ ਕਹਿੰਦੇ ਅੰਖਨ ਪੀਤਰ ਤੇਲ ਕੌਂ ਡਾਰ ਸੋ ਲੋਗਨ ਨੀਰ ਬਹਾਏ ਦਿਖਾਵੈ ਆ ਨਹਾ ਲਿਓ ਸਵੇਰੇ ਅੱਖਾਂ 'ਚ ਨਹਾ ਕੇ ਤੇਲ ਦੀ ਇੱਕ ਇੱਕ ਬੂੰਦ ਪਾ ਲਿਓ ਮਜਾ ਲੈ ਸਾਰਾ ਦਿਨ ਬਰਾਗ ਹਟ ਜੇ ਗੱਜ ਕੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ ਚਾਹੇ ਰੋ ਰੋ ਸਾਰੀ ਦੁਨੀਆਂ ਨੂੰ ਦਿਖਾਈ ਜਾਈ ਪੂਰਾ ਦਿਨ ਇੱਕ ਵਾਰ ਅੱਖ 'ਚ ਨਹਾ ਕੇ ਤੇਲ ਪਾ ਲੈ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਲੋਗਨ ਕੋ ਦਿਖਾਵੈ ਜੋ ਧਨਵਾਨ ਲਖੈ ਨਿਜ ਸੇਵਕ ਤਾਂ ਹੀ ਪਰੋਸ ਪ੍ਰਸਾਦ ਜਮਾਵੈ ਮਹਾਰਾਜ ਕਹਿੰਦੇ ਅਤੇ ਉਹ ਹੁੰਦੇ ਪਤਾ ਕਹੇ ਜੇ ਨੇ ਜੇ ਤੱਕ ਹੋ ਗਿਆ ਆ ਗਿਆ ਕੋਈ ਥੈਲੀ ਵਾਲਾ ਉਹਨੂੰ ਤਾਂ ਕਹਿਣਗੇ ਚੇਲਿਆਂ ਨੂੰ ਵੀ ਅੰਦਰ ਲੈ ਜਾਓ ਜੀ ਪ੍ਰਸ਼ਾਦ ਛਕਾਓ ਇਹਨੂੰ ਮਹਾਰਾਜ ਕਹਿੰਦੇ ਨੇ ਮੈਂ ਨਹੀਂ ਕਹਿੰਦਾ ਜੋ ਧਨਹੀਨ ਲਖੈ ਤਹਿ ਦੇਤਨਾ ਜੇ ਕੋਈ ਲੱਗਦਾ ਵੀ ਕੋਈ ਗਰੀਬੜਾ ਜਾ ਨਾ ਮੰਗਣ ਜਾਤ ਮੁੱਖੋ ਨਾ ਦਿਖਾਵੈ ਉਹਨਾਂ ਦੀ ਕੋਈ ਜਾਤ ਹੀ ਨਹੀਂ ਪੁੱਛਦਾ ਚੇਲੇ ਹੀ ਕਹਿੰਦੇ ਨੇ ਬਾਬਾ ਜੀ ਤਾਂ ਭਾਈ ਭਜਨ ਕਰਦੇ ਹੈ ਬਾਬਾ ਜੀ ਤਾਂ ਅੰਦਰ ਬੈਠੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਲੂਟਤ ਹੈ ਪਸੂ ਲੋਗਨ ਕੋ ਕਬੂ ਨਾ ਪਰਮੇਸ਼ਰ ਕੇ ਗੁਣ ਗਾਵੈ ਉੱਥੇ ਮਹਾਰਾਜ ਨੇ ਸਾਨੂੰ ਕਿਹਾ ਪਸ਼ੂ ਬਿਰਤੀਆਂ ਅਸੀਂ ਉਹ ਆਹ ਪਸ਼ੂਆਂ ਵਰਗੇ ਪਿੱਛੇ ਪਿੱਛੇ ਭੱਜੇ ਫਿਰਦੇ ਹਾਂ ਜੀ ਸੰਤ ਤਾਂ ਬਹੁਤ ਪਹੁੰਚੇ ਹੋਏ ਨੇ ਪਰ ਅੱਖੀਆਂ ਨਾਲ ਕਦੇ ਦੇਖਿਆ ਹੀ ਨਹੀਂ ਵੀ ਉਹ ਹੈ ਕਿਹਾ ਜਾ ਰਹੋ ਵਿਚਾਰ ਸਾਨੂੰ ਸਵਾਦ ਪਿਆ ਹੋਇਆ ਆਪਣੀਆਂ ਵਡਿਆਈਆਂ ਸੁਣਨ ਦਾ ਅਤੇ ਜੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਆਉਂਦੇ ਹੋ ਇਹ ਤੋਂ ਉਲਟ ਸੁਣਿਆ ਕਰੋ ਜਿਸ ਦੇ ਹੀ ਕੋ ਸਿਮਰੈ ਦੇਵ ਸੋ ਦੇ ਹੀ ਭਜ ਹਰ ਕੀ ਸੇਵ ਭਜੋ ਗੋਬਿੰਦ ਭੂਲ ਮਤ ਜਾਹੋ ਮਾਨਸ ਜਨਮ ਕਾ ਇਹੀ ਲਾਹੋ ਜਿਹੜੀ ਦੇਹੀ ਨੂੰ ਦੇਵਤੇ ਲੋਚਦੇ ਨੇ ਜਿਹੜੇ ਮਾਨਸ ਜਨਮ ਨੂੰ ਤੁਸੀਂ ਪਵਿੱਤਰ ਕਹਿੰਦੇ ਹੋ ਗੁਰੂ ਤੇਗ ਬਹਾਦਰ ਮਹਾਰਾਜ ਉਹੀ ਜਨਮ ਨੂੰ ਕਹਿੰਦੇ ਨੇ ਉਹ ਦੇਹੀ ਨੂੰ ਹੀ ਕਹਿੰਦੇ ਨੇ ਵੀ ਜਿਹਦੇ ਵਿੱਚ ਨਾਮ ਹੀ ਨਹੀਂ ਤਾਂ ਸੂਰ ਵਰਗੀ ਹੈ ਸੂਰ ਦੇਖਿਆ ਥਾਂ ਥਾਂ ਗੰਦਗੀ ਚੁਗਦਾ ਫਿਰਦਾ ਸਾਰੇ ਸ਼ਹਿਰ ਦਾ ਗੰਦ ਖਾ ਜਾਂਦਾ ਸੂਰ ਕੁੱਤੇ ਕਦੇ ਇਹ ਦਰ 'ਤੇ ਰਾਤ ਨੂੰ ਕਦੇ ਉਹ ਦਰ 'ਤੇ ਪਰ ਬੁੱਲੇ ਨੇ ਕੁੱਤੇ ਦਾ ਵੀ ਨਿਸਤਾਰਾ ਕਰਤਾ ਤੇਰੇ ਨਾਲ ਤਾਂ ਕੁੱਤੇ ਵੀ ਚੰਗੇ ਨੇ ਤੋ ਰਹੋ ਵਿਚਾਰ 40 ਸਿੰਘਾਂ ਨੇ ਬੇਦਾਵਾ ਦਿੱਤਾ ਸੀ ਭੁੱਖ ਤੋਂ ਦੁਖੀ ਹੋ ਕੇ ਮਸੰਦਾਂ ਦੀ ਚੁੱਕ ਸੀ ਅਤੇ ਅਸੀਂ ਸਾਧਸੰਗ ਸੁੱਖਾਂ 'ਚ ਰਹਿੰਦੇ ਹੋਏ ਵੀ ਬਦਾਵੇ ਦੇਈ ਫਿਰਦੇ ਹਾਂ ਸਵੇਰੇ ਉੱਠ ਕੇ ਇੱਕ ਸੁਗਣੀ ਸਾਹਿਬ ਦਾ ਪਾਠ ਨਹੀਂ ਹੁੰਦਾ ਫਿਰ ਤੁਸੀਂ ਜਾਣਦੇ ਹੋ ਸਿੰਘਾਂ ਨੇ ਬੇਦਾਵਾ ਦਿੱਤਾ ਸੀ ਫਿਰ ਆਨੰਦਗੜ੍ਹ ਦਾ ਕਿਲ੍ਹਾ ਮਸੰਦਾਂ ਦੀ ਚੁੱਕ ਚੱਕ ਕੇ ਮਹਾਰਾਜ ਨੂੰ ਕਿਹਾ ਮਹਾਰਾਜ ਆ ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿਓ ਫਿਰ ਮਹਾਰਾਜ ਨੇ ਉਹ ਕਿਲ੍ਹਾ ਛੱਡਿਆ ਸਰਸਾ ਦੇ ਕੰਢੇ 'ਤੇ ਜੰਗ ਹੋਇਆ ਸਾਰਾ ਪਰਿਵਾਰ ਵਿਛੜਿਆ ਵਿਛੋੜੇ ਪੈਂਦੇ ਨੇ ਸਾਰਿਆਂ ਦੇ ਹੀ ਪੈਂਦੇ ਨੇ
साडी विछोड़े पेंदे ने मर के आ पुत चलिया होवे बाहर नू चार पंज सालां नू बाहर तो वापस आ जांदा मिलाप हो जांदा साडे विछोड़े पेंदे ने मर के पर धन श्री गुरु ग्रंथ साहिब दे महाराज दे धन गुरु गोबिंद सिंह महाराज दे परिवार का जे विछोड़ा पिया तो ज्यौंदे जी पिया जिहड़ा मुड़ के कदे मिलन नहीं होया जिंदगी दे विच गुरु गोबिंद सिंह महाराज नाल एडी महान हस्ती सरसा नदी ते भारी जंग होया ਉਹ ਛੋਟੇ ਛੋਟੇ ਲਾਲ ਜਦੋਂ ਮਹਾਰਾਜ ਭੰਗਾਣੀ ਦਾ ਯੁੱਧ ਲੜ ਕੇ ਆਏ ਨਾ ਉਦੋਂ ਵੱਡੇ ਸਾਹਿਬਜ਼ਾਦੇ ਨੇ ਜਨਮ ਲਿਆ ਸੀ ਬਾਬਾ ਅਜੀਤ ਸਿੰਘ ਨੌਂ ਰੱਖਿਆ ਅਜੀਤ ਸਿੰਘ ਦੂਜਾ ਜੰਗ ਲੜਿਆ ਨੌਂ ਰੱਖਿਆ ਜੁਝਾਰ ਸਿੰਘ ਤੀਜਾ ਜੰਗ ਲੜਿਆ ਤੀਜੇ ਪੁੱਤਰ ਨੇ ਜਨਮ ਲਿਆ ਜੋਰਾਵਰ ਸਿੰਘ ਅਤੇ ਚੌਥਾ ਜੰਗ ਲੜਿਆ ਪੁੱਤਰ ਨੇ ਜਨਮ ਲਿਆ ਬਾਬਾ ਫਤਿਹ ਸਿੰਘ ਗੱਜ ਕੇ ਬੋਲੋ ਸਾਧ ਸੰਗਤ ਨਾਵਾਂ ਦਾ ਵੀ ਪ੍ਰਤਾਪ ਹੁੰਦਾ ਨੌਂ ਦਾ ਅਜੀਤ ਹੂੰ ਪਰ ਜੀਤਾ ਨਹੀਂ ਜਾਊਂਗਾ ਅਗਰ ਜੀਤਾ ਗਿਆ ਵਾਪਸ ਨਹੀਂ ਆਊਂਗਾ ਕਿੱਡੀ ਗੱਲ ਹੈ ਅਤੇ ਇੱਥੇ ਅੱਜ ਨੌਂ ਰੱਖਦੇ ਆ ਟਿੰਕੂ ਮਿੰਕੂ ਸ਼ਿੰਕੂ ਪਤਾ ਹੀ ਨਹੀਂ ਲੱਗਦਾ ਵੀ ਬੰਦਿਆਂ ਦੇ ਨੌਂ ਨੇ ਕਿ ਕੁੱਤਿਆਂ ਦੇ ਨੌਂ ਨੇ ਨੌਂ ਦਾ ਵੀ ਬਹੁਤ ਪ੍ਰਤਾਪ ਹੁੰਦਾ ਅੱਜ ਉਹ ਛੋਟੇ ਛੋਟੇ ਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 18-18.5 ਸਾਲ ਦੀ ਉਮਰ ਹੈ ਬਾਬਾ ਅਜੀਤ ਸਿੰਘ ਜੀਆਂ ਦੀ 16-15 ਸਾਲ ਦੀ ਉਮਰ ਹੈ ਬਾਬਾ ਜੁਝਾਰ ਸਿੰਘ ਜੀਆਂ ਦੀ 9 ਸਾਲ ਦੇ ਨੇ ਬਾਬਾ ਜੋਰਾਵਰ ਸਿੰਘ ਅਤੇ 5-7 ਸਾਲ ਦੀ ਉਮਰ ਸੀ ਬਾਬਾ ਫਤਿਹ ਸਿੰਘ ਜੀਆਂ ਦੀ ਸਰਸਾ ਨਦੀ ਤੇ ਵਿਛੋੜੇ ਪੈਗੇ ਮਾਤਾ ਪਿਤਾ ਲਾਲਾ ਨਦੀ ਤੇ ਵਿਛੋੜੇ ਪੈ ਗਏ ਮਾਤਾ ਪਿਤਾ ਲਾਲਾਂ ਦੇ ਸਰਸਾ ਨਦੀ ਤੇ ਵਿਛੋੜੇ ਪੈ ਗਏ ਵਿਛੋੜੇ ਮਾਤਾ ਪਿਤਾ ਲਾਲਾ ਨਦੀ ਤੇ ਵਿਛੋੜੇ ਪੈ ਗਏ ਮਾਤਾ ਪਿਤਾ ਲਾਲਾ ਦੇ ਸਰਸਾ ਨਦੀ 'ਤੇ ਵਿਛੋੜੇ ਪੈ ਗਏ ਉੱਥੇ ਪਰਿਵਾਰ ਖੇਰੂ ਖੇਰੂ ਹੋਇਆ ਉਹ 40 ਸਿੰਘਾਂ ਨੇ ਚੁੱਕ ਚਾ ਕੇ ਮਹਾਰਾਜ ਨੂੰ ਮਸੰਦਾਂ ਨੇ ਬਦਾਵਾ ਦੇਣ ਵਾਸਤੇ ਅਤੇ ਸਾਧ ਸੰਗਤ ਅੱਜ ਦਾ ਬਦਾਵਾ ਉਹਨਾਂ 40 ਸਿੰਘਾਂ ਨਾਲੋਂ ਵੀ ਖਤਰਨਾਕ ਦਾ ਬਦਾਵਾ ਸਾਡਾ ਰਹੋ ਵਿਚਾਰ ਉੱਥੇ ਭਾਰੀ ਜੰਗ ਹੋਇਆ ਸਰਸਾ 'ਤੇ ਮਹਾਰਾਜ ਦੇ ਸਿੰਘ ਵੀ ਸ਼ਹੀਦ ਹੋਏ ਉੱਥੇ ਪਰ ਇੱਕ ਗੱਲ ਨੋਟ ਕਰਿਓ ਮਹਾਰਾਜ ਨੇ 14 ਜੰਗਾਂ ਲੜੀਆਂ 4 ਜੰਗਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਲੜੀਆਂ ਨੇ ਸਾਧ ਸੰਗਤ ਕੁੱਲ ਮਿਲਾ ਕੇ 18 ਜੰਗਾਂ ਇਹ ਜੰਗਾਂ ਦੀ ਖਾਸੀਅਤ ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਦੇ ਪਹਿਲੋਂ ਆਪ ਵਾਰ ਨਹੀਂ ਕੀਤਾ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਹਿਲ ਕੀਤੀ ਹੈ ਕਦੇ ਚੜ ਕੇ ਆਏ ਨੂੰ ਜਵਾਬ ਦੇਣਾ ਪੈਂਦਾ ਚੜ ਕੇ ਆਏ ਨੂੰ ਤੇਗ ਨਿਭ ਕੇ ਆਏ ਨੂੰ ਦੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੀ ਉਮਰ ਸਿਧਾਂਤ ਰੱਖਿਆ ਕਿਸੇ ਬਜ਼ੁਰਗ 'ਤੇ ਕਿਸੇ ਬੀਬੀ 'ਤੇ ਵਾਰ ਨਹੀਂ ਕੀਤਾ ਨਹੀਂ ਹੱਥੇ 'ਤੇ ਵਾਰ ਨਹੀਂ ਕੀਤਾ ਕਿੱਡੀਆਂ ਮਹਾਨ ਕੁਰਬਾਨੀਆਂ ਅਤੇ ਇੱਕ ਜਾਂ ਗੱਲ ਯਾਦ ਰੱਖਿਓ ਮਹਾਰਾਜ ਦਾ ਜੇ ਵੈਰ ਸੀ ਜ਼ੁਲਮ ਨਾਲ ਸੀ ਪਠਾਨਾਂ ਨਾਲ ਕੋਈ ਵੈਰ ਨਹੀਂ ਸੀ ਮਹਾਰਾਜ ਦਾ ਜੇ ਪਠਾਨ ਨਾਲ ਵੈਰ ਹੁੰਦਾ ਤਾਂ ਮਹਾਰਾਜ ਨਿਹੰਗ ਖਾਨ ਦੇ ਭੱਠੇ 'ਤੇ ਕਿਉਂ ਜਾਂਦੇ ਕੋਟਲੇ ਕੋਟਲਾ ਨਿਹੰਗ ਖਾਂ ਸੀ ਜਿਹੜਾ
सात संगत यह बहुत अमीर सी जिदे नौ ते पिंड बसिया कोटला निहंग खां जिथे अज पठा साहब गुरद्वारा है। पठा साहब गुरद्वारे क्यों जाते जे महाराज का बैर हों पठाना नाल नाल साहबजादे ने बड़े बाबा अजीत सिंह बाबा जुझार सिंह चाली सिंह ने जिथे दो साहबजादे ने पंज प्यारे भी महाराज के नाल ने महाराज निहंग खां के पठे ते गए। निहंग खां के पठे ते जाके सतपो की रात होई पई है। पठे ते जाके साध संगत चेलिया ने मशकरी की सारा ही जान दे। फिर महाराज के घोड़े ने पौड़ मार के पठा ठंडा करता। निहंग खां नू जाके कहिंदे ने निहंग खां कोई अल्लाह का प्यारा आया है। ज्यों ही पठे ते चढ़िया उहदे घोड़े ने पौड़ मार के अग शांत करती भज के आओ। और निहंग खां कहिंदे निहंग खां ने कपड़े भी नहीं पाए चज दे नाल ना कोई पैरां च जोड़ा पाया भज्जिया आउंदा है। जो दर्शन किए गुरु गोबिंद सिंह महाराज दे कहिंदे ऐ मूर्खो यह अल्लाह का प्यारा नहीं तो आप ही अल्लाह ही आया होया। बोलो सतना गुरु गोबिंद सिंह महाराज क्यों गए निहंग खां के पठे ते जाण नूं किते होर भी जा सकते सी। निहंग खां क्योंकि महाराज का पुश्तां तो लैके गुरु नानक के दरबार का सेवक सी ते अठ महीनों त्यों वह गुरु गोबिंद सिंह महाराज नूं बचन करता सी बेनतियां करता सी ऐ सच्चे पातशाह कदे गरीबां दी कुल्ली च भी चरण पायो। महाराज उहदी शरदा पूरी करन वास्ते ते अपने प्यारे दी याद बनाउण वास्ते पठा साहिब गए सी। गज के बोलो सतना उत्थे गए निहंग खां ने दर्शन कीते। फिर गुरु गोबिंद सिंह महाराज कहिंदे निहंग खां लै हुण असीं चलदिआं तेरी हो गई शरदा पूरी। निहंग खां कहिंदा महाराज चले किधर नूं घर चलो जिमें तुसी आ पौड़ मार के घोड़े दे नाल आ अग शांत करती पठा शांत करदा कृपा करो साडे परिवार दे तपदे हिरदे भी शांत कर दो। बोलो सतना जिहड़ी अगां च मची जा रही हां शांत कर दो। फिर महाराज उत्थे कहन लगे कहिंदे निहंग खां क्यों मूर्खताई करदा है सरकार ने एक एक सिंह दे सिर दा मुल पाया होया लखां लखां रुपया दस दस लख रुपया जे तेरे परिवार ने फड़ लिया फिर तेरा परिवार उजड़ जू रहन दे सानू ले जाण नू। कहिंदे निहंग खां विराग दियां हंझुआं च कहिंदा सच्चे पातशाह जिथे तुसी चरण पाउने हो उत्थे उजड़दा नहीं उह तां बस जांदा है जिथे तुसी चरण पाउने हो। महाराज थोड़ी बचन ने क्यों भरमाउने हो जे गुर स्वांग वरतदा सिख सिद्ध कना हारे। भाई गुरदास महाराज कहिंदे जे कोई गुरु स्वांग रचदा जे परखां करदा सिख नूं सिदक नहीं हारना चाहिंदा। जे गुरु कोई स्वांग रचावे सिख ना छड्डे सिदक आ। गुरु कोई स्वांग रचावे सिख ना छड्डे सिदक अपना। हां सिख सिदक ना छड़े निहंग खां बेनती करके घर लै गया। इधरों सरकार नूं सूह लग गई भी निहंग खां दे घर गुरु गोबिंद सिंह महाराज गए हुए ने हले महाराज जाके बैठते ही ने सूइयां ने सूह देती। रोपड़ दी सारी सेना हुण सेना किनू नहीं जानदी हुंदी पठा लग्या होया सी निहंग खां दा कोई छोटी मोटी गल सी पठा लाउणा पठे तो कमाइयां भी मोटियां ही हुंदियां ने। हले गुरु गोबिंद सिंह महाराज बैठे ने अंदर परिवार सेवा कर रहे है सेना दर ते आके खड़ गई। बोलो सतना निहंग खां सुनिया भी तेरे घर सरकार दा बागी गोबिंद सिंह आया
ਅਸੀਂ ਤੇਰੇ ਘਰ ਦੀ ਤਲਾਸ਼ੀ ਲੈਣੀ ਹੈ। ਨਿਹੰਗ ਖਾਨ ਜੀ ਲਓ ਤਲਾਸ਼ੀ, ਖੁਸ਼ੀ ਖੁਸ਼ੀ ਲਓ। ਨਾਲ ਮਹਾਰਾਜ ਦੇ ਜ਼ਖਮੀ ਸਿੰਘ ਨੇ, ਬਾਬਾ ਵਜਿੱਤਰ ਸਿੰਘ, ਬਾਬਾ ਜੀਵਨ ਸਿੰਘ ਜੀ। ਕਹਿੰਦਾ ਜੀ ਖੁਸ਼ੀ ਨਾਲ ਤਲਾਸ਼ੀ ਲਓ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਪਹਿਲਾਂ ਆਪਣੀਆਂ ਬੇਗਮਾਂ ਨੂੰ ਓਹਲੇ 'ਚ ਕਰਿਆ ਵਾਂ, ਬੋਲੋ ਸਤਨਾਮ। ਪਹਿਲਾਂ ਇਹ ਰਾਜਪੂਤਾਂ ਦੇ ਪਠਾਣਾਂ ਦੇ ਰਿਵਾਜ ਹੁੰਦਾ ਸੀ, ਬੇਗਮਾਂ ਨੂੰ ਓਹਲੇ 'ਚ ਰੱਖਦੇ ਹੁੰਦੇ। ਪਹਿਲਾਂ ਜੇ ਰਾਜ ਦਰਬਾਰ 'ਚ ਫੈਸਲੇ ਹੁੰਦੇ, ਬੇਗਮਾਂ ਪਰਦੇ ਪਿੱਛੇ ਬੈਠੀਆਂ ਹੁੰਦੀਆਂ। ਸਮਾਂ ਬਣਿਆ, ਹੌਲੀ ਹੌਲੀ ਪਰਦੇ ਚੱਕੇ ਗਏ, ਘੁੰਡ ਆ ਗਏ, ਘੁੰਡ ਚੱਕੇ ਗਏ, ਸਿਰ 'ਤੇ ਚੁੰਨੀਆਂ ਆ ਗਈਆਂ। ਮਾਫ ਕਰਨਾ, ਉਹ ਚੁੰਨੀਆਂ ਹੁਣ ਸਿਰਾਂ ਤੋਂ ਲੱਗ ਗਏ ਮੋਢਿਆਂ 'ਤੇ, ਅਤੇ ਹੁਣ ਉਹ ਚੁੰਨੀਆਂ ਮੋਢਿਆਂ 'ਤੇ ਵੀ ਨਹੀਂ ਰਹੀਆਂ, ਬੋਲੋ ਸਤਨਾਮ। ਸਾਧ ਸੰਗਤ ਧੀਓ, ਯਾਦ ਰੱਖਿਓ, ਇਹ ਚੁੰਨੀ ਕੋਈ ਆਮ ਨਹੀਂ ਹੈ, ਇਹ ਮਾਪਿਆਂ ਦੀ ਲਾਜ, ਗੁਰੂ ਦਾ ਬਖਸ਼ਿਆ ਹੋਇਆ ਤਾਜ ਹੈ, ਬੋਲੋ ਸਤਨਾਮ। ਅਤੇ ਤੁਸੀਂ ਇਹ ਲੱਥ ਗਈਆਂ, ਦੁਰਫਿੱਟੇ ਮੂੰਹ ਐਸੀ 'ਤੇ ਰਹੋ ਵਿਚਾਰ। ਗਿਆ ਅੰਦਰ ਆਪਣੇ ਪਰਿਵਾਰ ਨੂੰ, ਕਹਿੰਦਾ ਮੁਗਲਾਂ ਦਾ ਘੇਰਾ ਗਿਆ ਪੈ, ਜੇ ਗੁਰੂ ਗੋਬਿੰਦ ਸਿੰਘ ਆਪਣੇ ਘਰੋਂ ਫੜੇ ਗਏ, ਕੁਲਾਂ ਤੱਕ ਇਹ ਲਾਲਚ ਨਹੀਂ ਉਤਰਨਾ ਵੀ ਮਾਇਆ ਦੇ ਲਾਲਚ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਾਇਆ ਨਿਹੰਗ ਖਾਨ ਨੇ। 19 ਸਾਲ ਦੀ ਧੀ ਸੀ ਨਿਹੰਗ ਖਾਨ ਦੀ, ਮਮਤਾਜ। ਕਹਿੰਦਾ ਧੀਏ, ਧੀਆਂ ਦੀ ਮਾਪਿਆਂ ਦੀ ਇੱਜ਼ਤ, ਧੀਆਂ ਦੀ ਇੱਜ਼ਤ ਮਾਪਿਆਂ ਹੱਥ ਅਤੇ ਮਾਪਿਆਂ ਦੀ ਇੱਜ਼ਤ ਧੀਆਂ ਹੱਥ ਹੁੰਦੀ ਹੈ, ਅਤੇ ਅੱਜ ਤੂੰ ਮੇਰੀ ਕੁੱਲ ਦੀ ਇੱਜ਼ਤ ਰੱਖ ਲੈ, ਬੋਲੋ ਸਤਨਾਮ। ਜਿਹੜੇ ਕਮਰੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਸ਼ਰਾਮ ਕਰਦੇ ਨੇ, ਸਿੰਘ ਵਿਸ਼ਰਾਮ ਕਰਦੇ ਨੇ, ਤੂੰ ਉਹ ਕਮਰੇ 'ਚ ਜਾ ਕੇ ਬਹਿ ਜਾ, ਅਤੇ ਜਦੋਂ ਤਲਾਸ਼ੀ ਲੈਣ ਆਉਣਗੇ ਮੈਂ ਕਹਿ ਦਿਊਂਗਾ ਵੀ ਇਹ ਕਮਰੇ 'ਚ ਮੇਰੀ ਧੀ ਅਤੇ ਜਵਾਈ ਆਰਾਮ ਕਰਦੇ ਨੇ, ਬੋਲੋ ਸਤਨਾਮ। ਅਤੇ ਧੰਨ ਬੀਬੀ ਮਮਤਾਜ, ਬਚਨ ਪਤਾ ਕੀ ਕਰਿਆ, ਐ ਪਿਤਾ ਜੀ ਇਹ 'ਚ ਕੀ ਹਰਜ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ 3 ਲੋਕਾਂ ਦੇ ਪਤੀ ਨੇ, ਮੈਂ ਨਹੀਂ ਪਤੀ ਕਹਿ ਸਕਦੀ, ਗੱਜ ਕੇ ਬੋਲੋ ਕਿ ਮੈਂ ਨਹੀਂ ਪਤੀ ਕਹਿ ਸਕਦੀ। ਚਲੀ ਗਈ ਕਮਰੇ ਦੇ ਵਿੱਚ, ਬਹਿ ਗਈ, ਸਾਰੀ ਤਲਾਸ਼ੀ ਹੋਈ। ਐ ਧੀਏ, ਮੈਂ ਮੇਰੇ ਇਕੱਲੇ ਕਹੇ 'ਤੇ ਵਿਸ਼ਵਾਸ ਨਹੀਂ ਕਰਨਾ, ਜੇ ਤੂੰ ਅੰਦਰੋਂ ਬੋਲੇਂਗੀ ਤਾਂ ਵਿਸ਼ਵਾਸ ਕਰੂਗਾ। ਉਵੇਂ ਜਿਕਰੀ ਬੀਬੀ ਮਮਤਾਜ ਨੇ, ਕਿੱਡੀ ਕੁਰਬਾਨੀ, ਅੰਦਰੋਂ ਕਿਹਾ ਹਾਂ ਮੈਂ ਵਿਸ਼ਰਾਮ ਕਰਦੀ ਹਾਂ ਮੇਰੇ ਪਤੀ ਦੇ ਨਾਲ। ਫੌਜਾਂ ਚਲੀਆਂ ਗਈਆਂ, ਮਹਾਰਾਜ ਪਲੰਘ 'ਤੇ ਬੈਠੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਪਲੰਘ 'ਤੇ ਬੈਠੇ ਮਹਾਰਾਜ, ਨਿਹੰਗ ਖਾਨ ਚਰਨਾਂ 'ਚ ਢਹਿ ਕੇ ਬੇਨਤੀ ਕਰਦਾ, ਸੱਚੇ ਪਾਤਸ਼ਾਹ ਮੁਗਲਾਂ ਦਾ ਘੇਰਾ ਬਹੁਤ ਹੋ ਗਿਆ। ਮਹਾਰਾਜ ਕਹਿੰਦੇ ਸਾਨੂੰ ਜਾਣ ਦੇ। ਫਿਰ ਕਹਿੰਦਿਆਂ ਮਹਾਰਾਜ ਜੀ ਚੱਲੇ ਹੋ, ਜਾਂਦੇ ਹੋਏ ਕੋਈ ਨਿਸ਼ਾਨੀ ਤਾਂ ਦੇ ਜੋ। ਮਹਾਰਾਜ ਕਹਿੰਦੇ ਮੰਗ ਕੀ ਮੰਗਦਾ। ਕਹਿੰਦਾ ਮਹਾਰਾਜ ਮੰਗਣਾ ਕੁਛ ਨਹੀਂ, ਬਸ ਜਾਂਦੇ ਹੋਏ ਇੱਕ ਨਿਸ਼ਾਨੀ ਦੇ ਦਿਓ, ਮੈਨੂੰ ਤੁਹਾਡੇ ਦਰਸ਼ਨ, ਬਸ ਮੈਨੂੰ ਤੇਰੇ ਦਰਸ਼ਨਾਂ ਦੀ ਲੋੜ ਹੈ ਸੱਚੇ ਪਾਤਸ਼ਾਹ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਤੁਹਾਡੇ ਰੰਗ ਬਹੁਤ ਲਾਏ ਹੈ। ਕਹਿੰਦੇ ਫਿਰ ਉੱਥੇ ਮਹਾਰਾਜ ਨੇ ਸਣੇ ਮਿਆਨ 3 ਫੁੱਟੀ ਸ਼੍ਰੀ ਸਾਹਿਬ ਆਪਣੀ ਕੱਢੀ, ਉਹ ਪਲੰਘ ਦੇ ਸਰਾਣੇ 'ਤੇ ਰੱਖਤੀ। ਕਹਿੰਦੇ ਐ ਨਿਹੰਗ ਖਾਂ, ਜਦੋਂ ਵੀ ਤੇਰੀ ਦਰਸ਼ਨਾਂ ਦੀ ਇੱਛਾ ਹੋਊਗੀ, ਤੂੰ ਆ ਪਲੰਘ ਦੇ ਉੱਤੇ ਆ ਪਈ ਮਿਆਨ ਨੂੰ ਧੂਹ ਬੱਤੀ ਕਰੀ, ਸਿਮਰਨ ਕਰੀ, ਬੰਦਗੀ ਕਰੀ, ਇਸ ਮੰਜੇ 'ਤੇ ਮੈਂ ਹੋਊਂਗਾ, ਇਹ ਤਲਵਾਰ ਨਹੀਂ ਹੋਣੀ, ਬੋਲੋ ਸਤਨਾਮ। ਪਿਆਸ ਮਨ ਲਾਗੀ ਦਰਸ਼ ਤੇਰੇ ਗੀ, ਪਿਆਸ ਮਨ ਲਾਗੀ ਦਰਸ਼ ਤੇਰੇ ਕੀ, ਪਿਆ
प्यास मन हाँ प्यास लगी है सच्चे पातशाह। उतों फिर महाराज जो चुतरन लगे ना बीबी मुमताज ने चरण फड़ ले महाराज दे। ऐ गुरु गोबिंद सिंह महाराज तुसी तीन लोकां दे पति हो पर अज मैं थोनू आपदे मूहों पत्नी कह चुकी पत्नी मन चुकी हाँ मैं थोनू मूहों पति कहता मैं शादी नहीं करवानी हूं मैनू भी कोई निशानी बख्शो। ते महाराज डेढ़ फुटी जिहड़ी कटार पाके रखदे सी अंदर गुप्त वो कढ के बीबी मुमताज नू बख्शी बोलो सतनाम। इहदे विचों दर्शन दिया करांगे बड़ी पिंड रोपड़ दे लागे 110 साल तपस्या कीती बीबी मुमताज ने सारी उम्र जत सत विच पक्के रह के हले कहने भी महाराज का किसी नाल वैर ही नहीं सी जे वैर सी तां जुलम नाल सी किसे धर्म नाल वैर नहीं सी ताही तां महाराज ने दसम ग्रंथ विच वचन कीता मानस की जात सब एक है पहचान वो पढ़ो दसम ग्रंथ अकाल उस्तत विच पढ़ो महाराज की बाणी महाराज कहिंदे मैनू मंदिर मसीतां च कोई फर्क ही नहीं नजर आउंदा बोलो सतना ना मंदिर मसीत दिओ उतों महाराज चल पे। अज तीन लोग दा बाली चोजी प्रीतम रात होई पई है निकल गए उतों जांदे ने चमकौर दी गढ़ी वल ए चौधरी दी हवेली सी साध संगत। अज देखो की गुरु गोबिंद सिंह महाराज दी हालत होई पई है दया सिंह नूं कहिंदे दया सिंह जा देख कोई दीवा बत्ती देख जलदा होया सिंघा ने आराम करना किते पनाही मिल जे। गोया नंद लाल जी गुरु गोबिंद सिंह महाराज उस समय की हालत नूं बयान करते हुए लिखते ने हक हक अंदेश गुरु गोबिंद सिंह बादशाह दरवेश ओ कदों जदों कदे आनंदगढ़ दे किले विच आसना ते बैठना आसन भी 125,000 दा चरना च रखण वाली चौंकी भी 125,000 दी प्रसादी हाथी जी ते सवारी करनी वह भी 125,000 दा ते जिहड़ी शीस ते छात्र झूलदा सी ना छात्र चाननी लगदी सी वह 250,000 दी सी बोलो सतना। अज वो दरवेश गोया नंद लाल जी कहिंदे ने राजा जोगी ते फकीर निमाना ऐसा गुरु खालसे राजा जोगी ते फकीर निमाना ऐसा गुरु खालसे दा पढ़ो गज के ऐसा गुरु खालसे हक हक अंदेश गुरु गोबिंद बादशाह दरवेश गुरु गो नासरो मंसूर गुरु गोबिंद सिंह ते अज जिहदे चरणां च किते 125,000 दी चौंकी पई सी अज तुरे जा रहे ने घोड़े ते सवार ते जिहड़ियां निशानियां निहंग खां नूं बख्श के गए सी अज भी वह पठा साहब पईआं ने जांदा होया परिवार पाकिस्तान पठा साहब नूं भेट करके गया ते जिवें महाराज ने वचन किया त्यों ही निहंग खां नूं आके मिलदे रहे ने आसना ते। आया गुरु गोबिंद सिंह महाराज सच्चे पातशाह जे परिवार विछोड़ा पिया जिन्नी मर्जी विपता सी तू जांदा होया भी श्रद्धालुआं दी सेवा श्रद्धालुआं दी शरदा पूरीओ करता गया बोलो सतनाम। सात संगत विपता दा समा होवे
ਆਪਾਂ ਆਪਣੇ ਬਾਰੇ ਸੋਚਦੇ ਰਹਿੰਦੇ ਹਾਂ ਵੀ ਅੱਗੇ ਬਣੂ ਕੀ। ਗੁਰੂ ਗੋਬਿੰਦ ਸਿੰਘ ਨੇ ਜੇ ਬਿਪਤਾ ਦੇ ਸਮੇਂ 'ਚ ਸੋਚਿਆ, ਫਿਰ ਵੀ ਸ਼ਰਧਾਲੂ ਸਿੰਘਾਂ ਦਾ ਹੀ ਸੋਚਿਆ, ਕਿਉਂ ਗੁਰੂ ਨਾਨਕ ਦਾ ਸਿਧਾਂਤ ਕੋਈ ਮੰਜ਼ਿਲ ਲੈ ਕੇ ਨਹੀਂ ਚੱਲਦਾ, ਉਵੇਂ ਸਿੱਖ ਦਾ ਵੀ ਸਿਧਾਂਤ ਹੋਣਾ ਚਾਹੀਦਾ, ਕੋਈ ਮੰਜ਼ਿਲ ਨਾ ਰੱਖੋ। ਇੱਕ ਗੱਲ ਯਾਦ ਰੱਖਿਓ, ਜਦੋਂ ਵੀ ਕਦੇ ਸਿੱਖੀ ਦੀਆਂ ਜੜ੍ਹਾਂ ਬਣੀਆਂ ਨੇ ਨਾ, ਜੇ ਕਿਸੇ ਨੇ ਸਿੱਖੀ ਦੀਆਂ ਜੜ੍ਹਾਂ ਵੱਢੀਆਂ ਨੇ ਤਾਂ ਸਿੱਖ ਬਣ ਕੇ ਵੱਢੀਆਂ ਨੇ। 84 'ਚ ਦੌਰ ਚੱਲਿਆ, ਹਮਲਾ ਕਿਹਨੇ ਕਰਵਾਇਆ? ਸਿੱਖਾਂ ਨੇ। ਹਮਲਾ ਕੀਤੇ ਹੋਇਆ ਸਿੱਖਾਂ 'ਤੇ, ਸ਼ਹੀਦ ਕੌਣ ਹੋਏ? ਉਹ ਵੀ ਸਿੱਖ ਸ਼ਹੀਦ ਹੋਏ। ਰਾਸ਼ਟਰਪਤੀ ਜੈਲ ਸਿੰਘ ਜਦੋਂ ਹਮਲੇ ਤੋਂ ਬਾਅਦ, 84 ਦੇ ਹਮਲੇ ਤੋਂ ਬਾਅਦ ਦਰਬਾਰ ਸਾਹਿਬ ਆਇਆ ਨਾ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਐ ਵੱਟ ਕੇ ਚਪੇੜ ਮਾਰੀ, ਕਹਿੰਦੇ ਜੈਲ ਸਿੰਘ ਤੂੰ ਤਾਂ ਸ਼ਰਮ ਨਾਲ ਹੀ ਮਰ ਜੇ, ਤੇਰੇ ਹੁੰਦੇ ਹੋਏ ਆ ਸ਼੍ਰੋਮਣੀ ਪੰਥ, ਸ਼੍ਰੋਮਣੀ ਦਲ, ਸ਼੍ਰੋਮਣੀ ਤਖਤ 'ਤੇ ਹਮਲਾ ਹੋ ਜੇ। ਜੈਲ ਸਿੰਘ ਦੀ ਬੋਲਣ ਦੀ ਹਿੰਮਤ ਨਹੀਂ ਪਈ, ਹੋਵੇ ਰਾਸ਼ਟਰਪਤੀ 'ਤੇ ਮੂੰਹ 'ਤੇ ਚਪੇੜ ਪੈ ਜੇ। ਆਹਾ, ਇਹੋ ਜਿਹੇ ਹੁੰਦੇ ਨੇ ਗੁਰੂ ਕੇ ਸਿੰਘ, ਬੇਡਰ, ਨਿਰਭਉ, ਨਿਰਵੈਰ। ਅਤੇ ਅੱਜ ਮਹਾਰਾਜ ਤੁਰੇ ਜਾਂਦੇ ਨੇ, ਦਇਆ ਸਿੰਘ ਪਹੁੰਚਦਾ ਉਹ ਕੱਚੀ ਹਵੇਲੀ, ਕਿਤੇ ਉਹ ਆਨੰਦਗੜ੍ਹ ਦੇ ਪੱਕੇ ਕਿਲਿਆਂ 'ਚ ਰਹਿਣਾ, ਆਸਣਾਂ 'ਤੇ ਰਹਿਣਾ, ਅੱਜ ਉਹ ਮਹਾਰਾਜ ਕੱਚੀ ਗੜੀ ਦੇ ਸਾਹਮਣੇ ਖੜ੍ਹੇ ਨੇ। ਬੱਤੀ ਜਗਦੀ ਦੇਖੀ, ਦਇਆ ਸਿੰਘ ਜੇ ਜਾ ਕੇ ਦਰਵਾਜ਼ਾ ਖੜਕਾਇਆ। ਹੁਣ ਚੌਧਰੀਆਂ ਦੀ ਆਕੜ ਹੁੰਦੀ ਹੈ, ਕੌਣ ਬਈ? ਕਹਿੰਦਾ ਜੀ ਮੈਂ ਗੁਰੂ ਕਾ ਸਿੰਘ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਨਾਲ ਆਏ ਨੇ। ਕਹਿੰਦਾ ਭਾਜੋ ਇੱਥੋਂ, ਸਰਕਾਰ ਦੇ ਤੁਸੀਂ ਬਾਗੀ ਹੋ, ਮੁਗਲ ਤੁਹਾਨੂੰ ਲੱਭਦੇ ਆ ਜਾਣਗੇ, ਤੁਹਾਡੇ ਪਿੱਛੇ ਲੱਗ ਕੇ ਮੈਂ ਕਿਤੇ ਉਜੜਨਾ। ਭਾਈ ਦਇਆ ਸਿੰਘ ਮਹਾਰਾਜ ਨਾਲੇ ਬਰਾਗ ਨਾਲੇ ਪਿਆਰ ਵਿੱਚੋਂ ਚੌਧਰੀ ਨੂੰ ਬਚਨ ਕਰਦੇ ਨੇ। ਉਹ ਚੌਧਰੀ ਆ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹਾਉਂਦਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਸਾ ਜੰਤ ਪਈ ਹਰਿਆਵਲੇ, ਜਿੱਥੇ ਮੇਰਾ ਸਤਿਗੁਰ ਬੈਠਿਆ। ਇਹ ਹੋਸ਼ ਕਰ, ਇਹ ਆਨੰਦਪੁਰੀ ਵਾਲਾ ਬਾਜਾ ਵਾਲਾ ਹੈ, ਜਿੱਥੇ ਚਰਨ ਧਰਦਾ ਇਹ ਸੁੱਖਾਂ ਦੇ ਦਾਤੇ ਨੇ। ਜਿੱਤੇ ਬੈਠ ਕੇ ਸੁੱਖਾਂ ਦੇ ਦਾਤੇ, ਧਰਤੀ ਨੂੰ ਭਾਗ ਲੱਗ, ਜਿੱਤੇ ਬੈਠਦੇ ਸੁੱਖਾਂ ਦੇ ਦਾਤੇ। ਧਰਤੀ ਨੂੰ ਭਾਗ ਲੱਗ ਜਾਂਦੇ ਨੇ ਜਿੱਥੇ ਇਹੋ ਜਿਹੇ ਸੁੱਖਾਂ ਦੇ ਦਾਤੇ ਬੈਠ ਜਾਣ। ਹੋਸ਼ ਕਰ, ਮਿਲੂ ਕਦੇ ਐਸਾ ਗੁਰੂ? ਅੱਜ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇੱਟ ਚੱਕੀ ਤੋਂ ਨਿਕਲਦੇ ਨੇ, ਅੱਜ ਤਾਂ ਰੋੜੀ ਚੱਕੀ ਤੋਂ ਹੀ ਗੁਰੂ ਬੈਠੇ ਪਏ ਨੇ। ਬੋਲੋ ਸਤਨਾਮ। ਰੋੜੀਆਂ ਚੱਕੀਆਂ ਤੋਂ ਮੈਂ ਗੱਲ ਬੋਲਦਾ ਸੀ, ਜਦੋਂ ਵੀ ਜੜ੍ਹਾਂ ਵੱਢੀਆਂ ਨੇ ਸਿੱਖ ਬਣ ਕੇ ਜੜ੍ਹਾਂ ਵੱਢੀਆਂ ਨੇ। ਜੇ ਕਹੀਏ ਨਾਮ ਨਾ ਜੀ, ਅਸੀਂ ਤਾਂ ਕੰਨਾਂ 'ਚ ਨਾਮ ਲਿਆ ਹੋਇਆ, ਅਸੀਂ ਨਹੀਂ ਨਾਮ ਲੈਣਾ ਕਿਸੇ ਹੋਰ ਦਾ। ਮੈਂ ਕਿਹਾ ਅਸੀਂ ਕਿਹੜਾ ਨਾਮ ਤੁਹਾਡੇ ਨਾਸਾਂ 'ਚ ਦੇਣਾ, ਕੰਨਾਂ 'ਚ ਹੀ ਅਸੀਂ ਦੇਣਾ ਹੈ। ਗੱਜ ਕੇ ਬੋਲੋ। ਹਾਂ, ਗੁਰਬਾਣੀ ਹੈ, ਸਾਂਝੀ ਬਾਲਤ ਹੈ, ਸਾਂਝਾ ਸੰਦੇਸ਼ ਦਿੰਦੀ ਹੈ। ਕੋਈ ਗਾਵੇ, ਕੋਈ ਪੜ੍ਹੇ, ਕੋਈ ਗਾਓ, ਕੋਈ ਪੜ੍ਹੋ, ਪਰ ਖਾਲਸਾ ਪੰਥ ਇੱਕ ਇਜਾਜ਼ਤ ਨਹੀਂ ਦਿੰਦਾ ਵੀ ਤੁਸੀਂ ਸਾਡੀ ਉਹ ਬਾਣੀ ਪੜ੍ਹ ਕੇ ਗੁਰਬਾਣੀ ਦੇ ਸ਼ਬਦ ਲੈ ਕੇ ਆਪਣੇ ਨਾਲ ਜੋੜੋ। ਜਿਹਦਾ ਸ਼ਬਦ ਲੈਂਦੇ ਹੋ, ਮੈਂ ਮਾੜਾ ਨਹੀਂ ਕਹਿੰਦਾ, ਹਰੇਕ ਮਹਾਂਪੁਰਸ਼ ਦਾ ਮੈਂ ਸਤਿਕਾਰ ਕਰਦਾ, ਪੜ੍ਹੋ ਬਾਣੀ, ਪਰ ਤੁਸੀਂ ਇਹ 'ਚੋਂ ਹੀ ਸ਼ਬਦ ਲੈ ਕੇ ਆਪਦੇ ਵਾਸਤੇ ਵਰਤਦੇ ਹੋ ਗੁਰਬਾਣੀ ਨੂੰ। ਉਹ ਜਿਹਦਾ ਤੁਸੀਂ ਸ਼ਬਦ ਵਰਤਦੇ ਹੋ, ਤੁਸੀਂ ਕਮ ਸੇ ਕਮ ਉਹਦੇ ਲੜਤਾ ਲਾ ਦਿਓ। ਕਹਿਣਗੇ ਅਸੀਂ ਤਾਂ ਜੀ ਕੰਨਾਂ 'ਚ ਨਾਮ ਲਿਆ, ਸੂਰਜ ਨੇ ਕਦੇ ਰੋਸ਼ਨੀ ਛਪਾਈ ਹੈ ਆਪਦੀ? ਹਰੇਕ ਨੂੰ ਬਰਾਬਰ ਰੋਸ਼ਨੀ ਦਿੰਦਾ ਸੂਰਜ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਉਹਨੂੰ ਕੋਈ ਪੂਜੇ ਕੋਈ ਨਾ ਪੂਜੇ। ਹਾਂ, ਹਿੰਦੂ ਮਤ ਸਾਡਾ ਪੂਜਦਾ, ਕੋਈ ਪੂਜੇ ਨਾ ਪੂਜੇ। ਕਦੇ ਸੂਰਜ ਨੇ ਕਿਹਾ ਮੈਂ ਤੈਨੂੰ ਰੋਸ਼ਨੀ ਨਹੀਂ ਦੇਣੀ, ਕਦੇ ਪੁੱਲ ਨੇ ਕਿਹਾ ਮੈਂ ਤੈਨੂੰ ਆਹ ਫਲਾਣੀ ਗੱਡੀ ਨਹੀਂ ਚੜ੍ਹਨ ਦੇਣੀ, ਨਹੀਂ ਕਿਹਾ। ਉਹ ਪਾਰ ਲਾਉਂਦੇ ਨੇ ਅਤੇ ਤੁਸੀਂ ਆਪਦੇ ਵੀ ਨਾਲ ਲੁਕੋ ਰੱਖਦੇ ਹੋ, ਨਾਲੇ ਪੜ੍ਹਨੀ ਗੁਰਬਾਣੀ ਅਤੇ ਨਾਂ ਲੁਕਾਉਣੇ।
ਇਹ ਕਿੱਥੋਂ ਦਾ ਇਨਸਾਫ ਹੈ? ਹਾਂ ਬਾਣੀ ਪੜ੍ਹੋ, ਸਾਂਝੀ ਹੈ ਖੱਤਰੀ ਬਾਹਮਣ ਛੂਤ ਵੈਸ਼ ਉਪਦੇਸ਼ ਵਰਨਾ ਸਾਂਝਾ ਉਪਦੇਸ਼ ਦਿੰਦੀ ਹੈ ਬਾਣੀ, ਪਰ ਆਪਣੀ ਖਾਤਰ ਨਾ ਵਰਤੋ। ਜੜ੍ਹਾਂ ਵੱਡੀਆਂ ਪਈਆਂ, ਆਹ ਹੋਰ ਸੁਣ ਲਓ ਸ਼ੰਕੇ ਬਾਣੀਆਂ ਤੇ ਸ਼ੰਕੇ। ਕਦੇ ਸੁਣਿਆ ਸ਼ੰਕਾ ਕਰਦੇ ਹਿੰਦੂ ਨੂੰ? ਸ਼੍ਰੀ ਕ੍ਰਿਸ਼ਨ ਭਗਵਾਨ ਨੇ ਦੁਆਪਰ ਯੁੱਗ ਵਿੱਚ ਗੀਤਾ ਰਚੀ ਹੈ, ਅੱਜ ਤੱਕ ਦਿਖਾ ਦਿਓ ਮੈਨੂੰ ਕਿਸੇ ਹਿੰਦੂ ਨੇ ਉਂਗਲ ਵੀ ਕੀਤੀ ਹੋਵੇ ਇੱਕ ਸ਼ਬਦ ਤੇ। ਆ ਮੁਸਲਮਾਨ ਵੀਰ ਪੰਜ ਵਕਤ ਨਮਾਜ਼ ਪੜ੍ਹਦੇ ਨੇ, ਜੇ ਮੁਸਲਮਾਨ ਕੋਈ ਇੱਕ ਵੀ ਐਂ ਕਹਿ ਦੇ ਨਾ, ਆ ਪਿੱਛੇ ਜੇ ਥੋੜੇ ਸਾਲ ਹੋ ਗਏ ਕਿਸੇ ਮੁਸਲਮਾਨ ਵੀਰ ਨੇ ਮਾੜਾ ਜਿਹਾ ਹੀ ਬੋਲਿਆ ਸੀ ਉਲਟ ਖਿਲਾਫ ਸ਼ਬਦ ਦੇ, ਅਰਬਾਂ ਡਾਲਰ ਉਹਦੇ ਸਿਰ ਦੀ ਕਦਮ ਰੱਖੀ ਸੀ, ਅਰਬਾਂ ਡਾਲਰ। ਉਹ ਮਾੜਾ ਕਹਿਣ ਹੀ ਨਹੀਂ ਦਿੰਦੇ। ਕਦੇ ਸੁਣਿਆ ਵੀ ਮੁਸਲਮਾਨ ਵੀਰ ਨੇ ਚਾਰ ਟਾਈਮ ਦੀ ਨਮਾਜ਼ ਪੜ੍ਹ ਲਈ, ਪੰਜਵੀਂ ਛੱਡ ਤੀ, ਅਤੇ ਅਸੀਂ ਸਿੱਖ ਹੁੰਦੇ ਹੋਏ ਕੀ ਲੋੜ ਹੈ, ਕੋਈ ਨਾ ਪੰਜ ਜਗ੍ਹਾ ਚਾਰ ਹੀ ਪੜ੍ਹ ਲੈਂਦੇ ਹਾਂ। ਚਾਰ ਤੋਂ ਤਿੰਨ ਆ ਗਏ, ਹੁਣ ਮੈਂ ਤਾਂ ਤਿੰਨ ਤੋਂ ਵੀ ਡੇਢ ਤੀ ਆ ਜਾਵਾਂਗੇ। ਬੋਲੋ ਸਤਨਾਮ। ਹੁਣ ਡੇਢ ਤੋਂ ਵੀ ਕੰਮ ਗਿਆ ਸਾਨੂੰ, ਸਵੇਰੇ ਉੱਠਦੇ ਨੂੰ ਵਾਹਿਗੁਰੂ ਸ਼ਬਦ ਨਹੀਂ ਅਸੀਂ ਕਹਿੰਦੇ, ਉੱਠਣ ਸਾਰ ਮੋਬਾਈਲ ਦੇਖਦੇ ਹਾਂ ਕਿਹਦਾ ਮੈਸੇਜ ਆ ਗਿਆ, ਕੌਣ ਵੱਗ ਗਿਆ, ਕੌਣ ਮਰ ਗਿਆ, ਕੌਣ ਮੁੱਕਰ ਗਿਆ, ਨਾ ਸਭ ਕੁਛ ਹੀ ਹਿੱਲਿਆ ਪਿਆ ਹੈ। ਅਤੇ ਬਾਣੀ ਪੜ੍ਹਦੇ ਅੱਧੇ ਕਹਿਣਗੇ ਜੀ ਮੈਨੂੰ ਤਾਂ ਸਿਮਰਨ ਕਰਦੇ ਨੂੰ ਚਮਕਾਰੇ ਪੈਂਦੇ ਨੇ, ਕੀ ਪਖੰਡ ਬਾਤ ਤੁਸੀਂ ਤੋਰਿਆ। ਉਹ ਸਿੱਖੀ ਧਰਮ ਬਹੁਤ ਸਾਦਾ, ਪਰਮੇਸ਼ੁਰ ਨੂੰ ਮਿਲਣ ਵਾਲਾ ਧਰਮ ਹੈ। ਜੇ ਚਮਕਾਰੇ ਪੈਂਦੇ ਨੇ ਮੋਤੀਆ ਹੋਇਆ ਹੋਣਾ, ਆਪਰੇਸ਼ਨ ਕਰਾ ਲਓ। ਚਮਕਾਰੇ ਪੈਂਦੇ ਨੇ, ਲੈ ਸਿਮਰਨ ਕਰਦੇ ਨੂੰ ਨਵਾਂ ਸੁਣ ਲਓ। ਕਹਿਣਗੇ ਜੀ ਬਾਣੀ ਪੜ੍ਹਦੇ ਹਾਂ, ਦਰਸ਼ਨਾਂ ਦੀ ਕੋਈ ਜੁਗਤੀ ਦੱਸੋ। ਉਹ ਬਾਣੀ ਜੇ ਅਲੱਗ ਹੋਵੇ ਗੁਰੂਆਂ ਤੋਂ, ਤੈਨੂੰ ਦਰਸ਼ਨ ਦੇਣ ਤਾਂ ਆਉਣ, ਬਹੁਤ ਰੋਜ਼ ਪੜ੍ਹਦੇ ਤਾਂ ਹੈ ਬਾਣੀ, ਗੁਰੂ ਵਿੱਚ ਬਾਣੀ ਅੰਮ੍ਰਿਤ, ਤੇ ਹਲੇ ਤੁਸੀਂ ਕਿਹੜਾ ਗੁਰੂ ਭਾਲਦੇ ਹੋ? ਜੇ ਸਾਡਾ ਸ਼ਬਦ ਹੀ ਗੁਰੂ ਹੈ, ਉਹ ਐ ਸਿੱਖਾ ਤੂੰ ਬਾਣੀ ਪੜ੍ਹਦਾ ਹੋਇਆ ਕਦੇ ਕਿਸੇ ਦੇ ਦਰਸ਼ਨਾਂ ਦੀ ਇੱਛਾ ਨਾ ਰੱਖੀ। ਬਾਣੀ ਗੁਰੂ ਤੇ ਗੁਰੂ ਗੁਰਬਾਣੀ, ਬਾਣੀ ਸਰੂਪ ਰੱਬ, ਬਾਣੀ ਗੁਰੂ ਤੇ ਗੁਰੂ ਗੁਰਬਾਣੀ, ਬਾਣੀ ਹੈ ਸਰੂਪ ਰੱਬ ਦਾ। ਬਾਣੀ ਹੈ ਸਰੂਪ ਰੱਬ, ਪਿਆਰੇ ਜੀ ਬਾਣੀ ਹੈ ਸਰੂਪ ਰੱਬ ਦਾ, ਮੇਰੇ ਪਿਆਰੇ ਬਾਣੀ ਹੈ ਸਰੂਪ ਰੱਬ ਦਾ। ਪੜੋ ਪ੍ਰੇਮ ਨਾਲ, ਬਾਣੀ ਗੁਰੂ ਤੇ ਗੁਰੂ ਗੁਰਬਾਣੀ, ਬਾਣੀ ਗੁਰੂ ਤੇ ਗੁਰੂ ਗੁਰਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ, ਗੁਰਬਾਣੀ ਕਹੇ ਸੇਵਕ ਜਨ ਮਨ ਪਰ ਤੱਕ ਗੁਰੂ ਨਿਸ। ਜਦ ਬਾਣੀ ਗੁਰੂ ਹੈ, ਗੁਰੂ ਬਾਣੀ ਹੈ, ਤੈਨੂੰ ਦਰਸ਼ਨ ਕੀ ਕਮੇਟੀ ਦਾ ਪ੍ਰਧਾਨ ਲੈਣਾ ਹੋਊਗਾ? ਜਦ ਬਾਣੀ ਨੂੰ ਇਹ ਹੈ ਸਰੂਪ ਪਰਮੇਸ਼ਰ ਨੇ ਸ਼ਬਦ ਨੂੰ ਦਿੱਤਾ ਹੈ, ਤੇ ਅਸੀਂ ਕਿਉਂ ਨਹੀਂ ਮੰਨਦੇ? ਸਿੱਖ ਨੇ ਪੜ੍ਹਨੀ ਵੀ ਗੁਰਬਾਣੀ ਹੈ, ਕਥਾ ਵੀ ਗੁਰਬਾਣੀ ਦੀ ਕਰਨੀ ਹੈ, ਮੱਥਾ ਵੀ ਗੁਰਬਾਣੀ ਨੂੰ ਹੀ ਟੇਕਣਾ, ਤੇ ਤੁਸੀਂ ਕਿਹਦੀ ਗੱਲ ਕਰਦੇ? ਹਾਂ ਸਾਡੇ ਹਿੰਦੂ ਮਤ ਵਿੱਚ, ਹਿੰਦੂ ਵੀਰਾਂ ਵਿੱਚ ਹੈ, ਸਤਸੰਗ ਤੋਂ ਕਥਾ ਕਰਨਗੇ ਗੀਤਾ ਦੀ, ਮੱਥਾ ਟੇਕਣਗੇ ਸ਼੍ਰੀ ਕ੍ਰਿਸ਼ਨ ਭਗਵਾਨ ਨੂੰ, ਕਥਾ ਕਰਨਗੇ ਰਮਾਇਣ ਦੀ, ਮੱਥਾ ਟੇਕਣਗੇ ਰਾਮ ਜੀ ਨੂੰ,
ਭੇਟਾ ਗਾਉਣਗੇ ਮੱਥਾ ਟਿਕਦਾ ਮਾਤਾ ਜੀਆਂ ਨੂੰ। ਹਾਂ ਉਹਨਾਂ ਦੀ ਮੱਤ ਹੈ, ਜੋ ਉਹਨਾਂ ਦਾ ਗੁਰੂ ਕਹਿ ਰਹੇ ਉਹ ਕਰ ਰਹੇ ਨੇ, ਤੇ ਹਿੱਲੇ ਅਸੀਂ ਉਹ ਫਿਰਦੇ ਹਾਂ। ਸਾਡਾ ਹੀ ਕੌਮ ਦਾ ਬੇੜਾ ਗਰਕ ਹੁੰਦਾ ਜਾ ਰਿਹਾ। ਹੁਣ ਸ਼ੰਕੇ ਗੱਲ ਗੱਲ ਤੇ ਸ਼ੰਕੇ, ਬਾਣੀ ਆਹ ਨਹੀਂ ਪੜ੍ਹਨੀ, ਬਾਣੀ ਉਹ ਨਹੀਂ ਪੜ੍ਹਨੀ। ਕਹਿਣਗੇ ਜੀ ਜਾਪ ਸਾਹਿਬ ਸਾਨੂੰ ਤਾਂ ਔਖਾ ਲੱਗਦਾ, ਅਸੀਂ ਚਾਰ ਬਾਣੀ ਹੀ ਪੜ੍ਹ ਲੈਂਦੇ ਹਾਂ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਹਿਣ ਵਾਲੇ ਬੰਦ ਬੰਦ ਕਟਾਉਣ ਵਾਲੇ ਭਾਈ ਮਨੀ ਸਿੰਘ ਨੇ ਕਦੇ ਸ਼ੰਕਾ ਨਹੀਂ ਕਰਿਆ। ਚਾਰ ਬਾਣੀ ਦੇ ਸਰੂਪ ਲਿਖ ਦੇਣ ਵਾਲੇ ਬਾਬਾ ਬੁੱਢਾ ਸਾਹਿਬ ਜੈਸੇ, ਬਾਬਾ ਐਡੇ ਮਹਾਨ ਯੋਧਿਆਂ ਨੇ ਕਦੇ ਸ਼ੰਕਾ ਨਹੀਂ ਕਰਿਆ। ਗੁਰੂ ਅਰਜਨ ਦੇਵ ਮਹਾਰਾਜ ਨਾਲ, ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਸਾਹਿਬ ਨੇ ਨਹੀਂ ਕਦੇ ਲਿਖਿਆ ਇਹ ਗੱਲ ਬਾਰੇ, ਕਦੇ ਬੋਲੇ ਨਹੀਂ। ਤੇ ਅਸੀਂ 350-400 ਸਾਲ ਬਾਅਦ ਉੱਠ ਕੇ ਕਹਿ ਦਿੰਦੇ ਜੀ ਸਾਨੂੰ ਮਰਿਆਦਾ ਦਾ ਪਤਾ ਹੈ। ਕਦੇ ਇਲੇ ਤੋਂ ਕੂਕੜ ਨਹੀਂ ਪੜਿਆ, ਮਰਿਆਦਾਵਾਂ ਵੱਡੀਆਂ ਵੱਡੀਆਂ। ਉਹ ਬਾਣੀ ਵਿੱਚ ਕੀ ਭੇਤ ਹੈ, ਕੀ ਸਰੂਪ ਹੈ, ਗੁਰਬਾਣੀ ਦਾ ਸ਼ਬਦ ਸਰੂਪ ਆਪਾਂ ਨੂੰ ਪਰਮੇਸ਼ਵਰ ਨੇ ਬਖਸ਼ਿਆ। ਰਹੋ ਵਿਚਾਰ, ਇਹ ਆਪਣੀਆਂ ਜੜ੍ਹਾਂ ਅਸੀਂ ਆਪ ਹੀ ਵੱਢਦੇ ਹਾਂ। ਮਹਾਂਪੁਰਖ ਗੱਲ ਸੁਣਾਉਂਦੇ ਹੁੰਦੇ, ਕਹਿੰਦੇ ਨਾ ਐਂ ਦਰਬਾਰ ਲੱਗਿਆ ਹੁੰਦਾ, ਜੋ ਧਰਮਰਾਜ ਲੇਖੇ ਕਰਦਾ ਨਾ ਐਂ ਦਰਬਾਰ ਲੱਗਿਆ ਹੋਇਆ ਸੀ। ਕਹਿੰਦੇ ਜਿੱਧਰਲੇ ਪਾਸੇ ਤਾਂ ਨਰਕ ਸੀ, ਉੱਧਰਲੇ ਪਾਸੇ ਹਿੰਦੂ ਅਤੇ ਮੁਸਲਮਾਨ ਖੜ੍ਹੇ ਕਰ ਲਏ, ਕੰਧ ਮਤਲਬ ਵਿਚਾਲੇ ਕੰਧ ਸੀ, ਇੱਥੇ ਖੜ੍ਹੇ ਕਰ ਲਏ ਵੀ ਕੰਧ ਟੱਪ ਕੇ ਨਰਕ ਸੀ। ਜਿੱਧਰਲੇ ਪਾਸੇ ਸੁਰਗਾਂ ਵਾਲੀ ਕੰਧ ਸੀ, ਉੱਧਰ ਖੜ੍ਹਾ ਸੀ ਸਿੱਖ। ਉਹ ਮੁਸਲਮਾਨ ਕਹਿੰਦੇ ਧਰਮਰਾਜ ਜੀ ਦੇਖੋ ਆਹ ਗੱਲ ਤੁਹਾਡੀ ਚੰਗੀ ਨਹੀਂ ਹੈ, ਤੁਸੀਂ ਸਿੱਖ ਤਾਂ ਖੜ੍ਹਾ ਕਰ ਲਿਆ ਸੁਰਗਾਂ ਕਿੰਨੀ, ਅਤੇ ਸਾਨੂੰ ਹਿੰਦੂ ਮੁਸਲਮਾਨ ਨੂੰ ਖੜ੍ਹਾ ਨਰਕਾ ਕਿੰਨੀ। ਕਹਿੰਦੇ ਸਿੱਖ ਬਹੁਤ ਸ਼ਕਤੀਸ਼ਾਲੀ ਹੁੰਦੇ ਨੇ, ਇਹਨਾਂ ਨੇ ਕੰਧ ਟੱਪ ਕੇ ਭੱਜ ਜਾਣਾ। ਬੋਲੋ ਸਤਨਾਮ। ਕਹਿੰਦੇ ਧਰਮਰਾਜ ਕਹਿੰਦਾ ਨਾ, ਕਹਿੰਦਾ ਫਿਕਰ ਨਾ ਕਰ, ਜਦੋਂ ਇਹ ਕੰਧ ਟੱਪਣ ਲੱਗਿਆ 6 ਜਣੇ ਲੱਤਾਂ ਤੋਂ ਘੜੀਸ ਲੈਣਾ। ਬੋਲੋ ਸਤਨਾਮ। ਇਹਨਾਂ ਦੇ ਆਪਦੇ ਨਹੀਂ ਲੰਘਣ ਦਿੰਦੇ। ਆਹ ਹੁਣ ਆਹ ਬਰਨਾਲਾ ਕੈਂਚਿਆਂ ਚੋਂ ਕੁੱਤੇ ਕਰ ਲੈਣ ਮੀਟਿੰਗ। ਕਹਿੰਦੇ ਇੱਕ ਪਿੰਡ ਕੁੱਤਿਆਂ ਨੇ ਮੀਟਿੰਗ ਕੀਤੀ ਵੀ ਆਪਾਂ ਨੂੰ ਸਾਰਿਆਂ ਨੂੰ ਨਾ ਲੋਕ ਕੁੱਤਾ ਕਹਿ ਕੇ ਡਾਂਗਾ ਮਾਰਦੇ ਆ, ਵੀ ਮੈਂ ਸੁਣਿਆ ਵੀ ਗੰਗਾ 'ਤੇ ਜਾ ਕੇ ਮੁਕਤੀ ਹੋ ਜਾਂਦੀ ਹੈ, ਆਪਾਂ ਪਰਾਗ ਤੀਰਥ ਨਹਾ ਲੈਂਦੇ ਹਾਂ, ਉੱਥੇ ਜਾ ਕੇ ਮੁਕਤੀ ਲੈ ਲੈਂਦੇ ਹਾਂ, ਜੂਨੀ ਨੂੰ ਹੀ ਖਤਮ ਕਰ ਦਿੰਦੇ। ਚੱਲ ਪਏ, ਚੱਲ ਪੈਣੇ ਇੱਥੋਂ ਕੈਂਚੀਆਂ 'ਚੋਂ, ਆਹ ਹਰੀਪੁਰੇ ਆ ਗਏ। ਆ ਸੰਗਰੂਰ ਦੀ ਫਿਰਨੀ ਹੋ ਗਈ ਨਾ ਬਾਹਰਲੀ, ਕਹਿੰਦੇ ਫਿਰਨੀ 'ਤੇ ਆਏ ਕੁੱਤੇ, ਉੱਥੇ ਨਾ ਇੱਕ ਬਜ਼ੁਰਗ ਕੁੱਤਾ ਸੁੱਤਾ ਪਿਆ ਸੀ, ਬਜ਼ੁਰਗ ਕੁੱਤਾ ਸੁੱਤਾ ਪਿਆ। ਉਹ ਕਹਿੰਦਾ ਕਿੱਥੇ ਚੱਲੇ, ਬੜਾ ਤੁਸੀਂ ਜਥਾ ਬਣਾ ਕੇ ਚੱਲਿਓ। ਉਹ ਕਹਿੰਦਾ ਜੀ ਅਸੀਂ ਤਾਂ ਦੁਖੀ ਹੋਏ ਪਏ, ਸਾਨੂੰ ਕੁੱਤੇ ਕਹਿ ਕੇ ਡਾਂਗਾ ਮਾਰ ਕੇ ਭਜਾ ਦਿੰਦੇ ਨੇ, ਅਸੀਂ ਸੋਚਿਆ ਸੀ ਗੰਗਾ 'ਤੇ ਜਾ ਕੇ ਮੁਕਤੀ ਉਹ ਲੈ ਲਈਏ। ਕਹਿੰਦਾ ਬਹੁਤ ਅੱਛਾ ਹੋਇਆ, ਸਾਰੇ ਨੌਜਵਾਨ ਤੁਰਕੇ ਵੀ ਚਲੇ ਜਾਓਗੇ, ਭੁੱਖ ਵੀ ਕੱਟ ਲਓਗੇ, ਤਰਕੇ ਨਦੀਆਂ ਵੀ ਪਾਰ ਕਰ ਲਓਗੇ। ਕਹਿੰਦੇ ਪਰ ਚਲੇ ਤਾਂ ਜਾਓ, ਆ ਤੁਹਾਨੂੰ ਹਰੀਪੁਰਾ ਨੇ ਲੰਘਣ ਦੇਣਾ। ਬੋਲੋ ਸਤਨਾਮ। ਤੁਹਾਡੇ ਆਪਦੇ ਭਾਈਚਾਰੇ ਨੇ ਨਹੀਂ ਲੰਘਣ ਦੇਣਾ ਤੁਹਾਨੂੰ ਗਾਹ। ਐਂ ਸਿੱਖਾਂ ਦਾ ਸਿੱਖ ਬੈਰੀ ਆ, 50 ਦੁਕਾਨਾਂ, ਇੱਥੇ 10 ਦੁਕਾਨਾਂ ਹੋਣਗੀਆਂ ਸਿੱਖਾਂ ਦੀਆਂ, ਕੋਈ ਲੈਣ ਚਲਿਆ ਜਾਵੇ ਚਾਹ ਪੱਤੀ ਮੁੱਕ ਜੇ ਸਿੱਖ ਦੀ ਦੁਕਾਨ 'ਤੇ, ਮਰ ਜਾਣਗੇ, ਮਜਾਲ ਹੈ ਦੂਜੇ ਸਿੱਖ ਦੀ ਦੁਕਾਨ ਦਾ ਨੌਂ ਲੈ ਦੇਣਾ। ਜੇ ਕੋਈ ਕਹਿ ਦੇ ਉਹ ਫਲਾਣੇ ਦੇ ਮਿਲ ਜਾਓ, ਤੈਨੂੰ ਜ਼ਿਆਦਾ ਪਤਾ, ਮੇਥੋਂ ਤਾਂ ਲਿਆ ਕੇ ਵੇਚਦਾ ਉਹ। ਆਹ ਅਸੀਂ ਆਪਦੀਆਂ ਕਿਉਂ ਆਪਦੀਆਂ ਜੜ੍ਹਾਂ ਵੱਢਣ ਲੱਗੇ ਹਾਂ ਦਾਤੀ ਨਾਲ। ਰਹੋ ਵਿਚਾਰ, ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਚਮਕੌਰ ਦੀ ਗੜੀ ਦੇ ਵਿੱਚ ਬੈਠੇ ਨੇ, ਸਾਰੇ ਸਿੰਘਾਂ ਨੇ ਡੇਰਾ ਲਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ ਨੇ, ਐ ਸਿੰਘੋ ਤੁਸੀਂ ਆਰਾਮ ਕਰੋ, ਅੱਜ ਮੈਂ ਪਹਿਰਾ ਦੇਵਾਂਗਾ। ਗੱਜ ਕੇ ਬੋਲੋ, ਮੈਂ ਪਹਿਰਾ ਦਿੰਦਾ। ਭਾਈ ਦਇਆ ਸਿੰਘ ਮਹਾਰਾਜ ਕਹਿਣ ਲੱਗੇ, ਮਹਾਰਾਜ ਅੱਗੇ ਤਾਂ ਕਦੇ ਤੁਸੀਂ ਐਂ ਕੀਤਾ ਨਹੀਂ, ਅੱਜ ਕਿਉਂ? ਕਹਿੰਦੇ ਤੁਸੀਂ ਆਰਾਮ ਕਰੋ, ਅੱਜ ਮੈਂ ਪਹਿਰਾ ਦਊਂਗਾ। ਜ਼ਫਰਨਾਮੇ ਦੇ ਵਿੱਚ ਤੇ ਸਾਧਸੰਗਤ ਸੂਈਏ ਨੇ ਸੂਹ ਦਿੱਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜੀ ਨੂੰ ਘੇਰਾ ਪੈ ਚੁੱਕਿਆ। ਜ਼ਫਰਨਾਮੇ ਦਾ ਬਚਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਔਰੰਗਜ਼ੇਬ ਨੂੰ ਕਿਹਾ, ਔਰੰਗਜ਼ੇਬਾ ਤੂੰ ਸ਼ਰਮ ਨਾਲ ਹੀ ਮਰ ਜਾਂਦਾ, ਤੂੰ 8 ਮਹੀਨਿਆਂ ਤੋਂ ਭੁੱਖੇ ਸਿੰਘਾਂ ਨੂੰ, ਸਿਰਫ 40 ਸਿੰਘਾਂ ਨੂੰ ਮਾਰਨ ਦੇ ਵਾਸਤੇ 10 ਲੱਖ ਦੀ ਫੌਜ ਲਾਈ, ਐਡੇ ਜੰਗ ਹੋ ਗਏ, ਕਦੇ 10 ਲੱਖ ਦੀ ਫੌਜ ਚੜ੍ਹ ਕੇ ਨਹੀਂ ਸੀ ਆਈ। ਮਹਾਨ ਜੰਗ ਬੜੇ ਹੋਏ ਨੇ, ਜੰਗ ਹੋਏ ਨੇ ਦੇਸ਼ਾਂ 'ਚ, ਪਰ 10 ਲੱਖ ਦੀ ਫੌਜ ਕਿਸੇ ਜੰਗ 'ਚ ਨਹੀਂ, ਜੇ ਆਈ ਹੈ ਤਾਂ ਚਮਕੌਰ ਦੀ ਗੜੀ ਵਿੱਚ ਹੀ ਆਈ ਹੈ। ਬੋਲੋ ਸਤਨਾਮ। ਉਹ ਵੀ ਕੱਚੀ ਗੜੀ ਦੇ ਵਿੱਚ। ਕਹਿੰਦੇ ਔਰੰਗਜ਼ੇਬ ਤੂੰ ਤਾਂ ਸ਼ਰਮ ਨਾਲ ਹੀ ਮਰ ਜਾਂਦਾ, ਤੂੰ 40 ਭੁੱਖੇ ਸਿੰਘਾਂ ਨੂੰ ਮਾਰਨ ਵਾਸਤੇ 10 ਲੱਖ ਦੀ ਫੌਜ ਭੇਜੀ।
अज महाराज रातां नूं सिंघां दे मस्तक चुम्मदे ने देखदे ने साहिबजादियां दे कहिंदे महाराज ने चरण भी चुम्मे क्यों क्योंकि इन्हां ने अमृत वेले शहीद हो जाणा है अज छे छे सिंघां दे जथे बनाए महाराज ने पंज सिंघ वैसे भेजने छेवां जथेदार नाल भेजना क्यों क्यों छे सिंघ भेजे सत्संग भेजण नूं सारी सेना भी भेज सकदे सी उधर सेना सी 10 लख ते महाराज दा वचन करिया होया सी 1.25 लाख से ते बंड लो 6 सिंघां ते 10 लख दी फौज बनदी है 6 सिंघां दे बंडो 1.25 लख 10 लख बनदा है उहदा माप ਤਾਂ 6 सिंघ ਭੇਜੇ ਦੋ ਜਥੇ ਸ਼ਹੀਦ ਹੁੰਦੇ ਨੇ ਮਹਾਰਾਜ ਚਮਕੌਰ ਦੀ ਗੜੀ ਦੇ ਥੱਲੇ ਖੜੇ ਨੇ ਹਲੇ ਤੇ ਤੀਜੇ ਜਥੇ ਵੇਲੇ ਬਾਬਾ ਅਜੀਤ ਸਿੰਘ ਮਹਾਰਾਜ ਬਚਨ ਕਰਨ ਲੱਗੇ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੁਸੀਂ ਪੰਗਾਣੀ ਦਾ ਯੁੱਧ ਲੜ ਕੇ ਮੇਰਾ ਨਾਂ ਰੱਖਿਆ ਸੀ ਅਜੀਤ ਸਿੰਘ ਹੁਣ ਕਿਰਪਾ ਕਰੋ ਤੀਜੇ ਜਥੇ ਦੀ ਸੇਵਾ ਮੈਨੂੰ ਬਖਸ਼ੋ ਗੱਜ ਕੇ ਬੋਲੋ ਤੀਜੇ ਜਥੇ ਦੀ ਸੇਵਾ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਣ ਨਾਲ ਛਾਤੀ ਚੌੜੀ ਹੋ ਗਈ ਐ ਅਜੀਤ ਸਿੰਘ ਮੈਂ 9 ਸਾਲ ਦੀ ਉਮਰ ਵਿੱਚ ਆਪਣਾ ਪਿਤਾ ਵਾਰ ਕੇ ਸ਼ਹੀਦ ਪਿਤਾ ਦਾ ਪੁੱਤਰ ਕਹਾਇਆ ਸੀ ਅੱਜ ਮੇਰੀ ਛਾਤੀ ਹੋਰ ਵੀ ਮਾਣ ਨਾਲ ਚੌੜੀ ਹੋ ਜੂਗੀ ਪਹਿਲਾਂ ਮੈਨੂੰ ਸ਼ਹੀਦ ਪਿਤਾ ਦਾ ਪੁੱਤਰ ਕਹਿੰਦੇ ਸੀ ਅੱਜ ਸ਼ਹੀਦ ਪੁੱਤਰਾਂ ਦਾ ਪਿਤਾ ਵੀ ਕਹਿਣ ਲਾ ਦੇਗਾ ਬੋਲੋ ਸਤਨਾਮ ਕਿਹੜਾ ਬੰਨਦਾ ਮੌਤ ਦੇ ਸੇਰੇ ਆਪਣੇ ਆ ਪੁੱਤਰਾਂ ਬੰਨਦਾ ਮੌਤ ਦੇ ਸੇਰੇ ਲਾਡਲੇ ਪੁੱਤਰਾਂ ਦੇ ਕੋਈ ਬਣਦਾ ਮੌਤ ਦੇ ਸਿਹਰੇ ਬਾਬਾ ਅਜੀਤ ਸਿੰਘ ਮਹਾਰਾਜ ਨੂੰ ਤੋਰਤਾ ਜੰਗ ਦੇ ਮੈਦਾਨ ਦੇ ਵਿੱਚ 6 ਸਿੰਘ 5 ਸਿੰਘਾਂ ਦੇ ਨਾਲ ਤੇ ਭਾਈ ਦਇਆ ਸਿੰਘ ਮਹਾਰਾਜ ਨੂੰ ਬਚਨ ਕਰਦੇ ਨੇ ਦਇਆ ਸਿੰਘਾ ਕੋਈ ਗੜੀ ਦੇ ਉੱਤੇ ਚੜ੍ਹਨ ਦਾ ਜਗਾੜ ਕਰ ਮੈਂ ਗੜੀ ਦੇ ਉੱਤੇ ਖੜਨਾ ਚਾਹੁੰਦਾ ਬੋਲੋ ਸਤਨਾਮ ਭਾਈ ਦਇਆ ਸਿੰਘ ਮਹਾਰਾਜ ਕਹਿੰਦੇ ਨੇ ਬਚਨ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੀਂਹ ਦੀਆਂ ਕਣੀਆਂ ਗਿਣੀਆਂ ਜਾ ਸਕਦੀਆਂ ਨੇ ਪਰ 10 ਲੱਖ ਫੌਜ ਵੱਲੋਂ ਜਿਹੜੀਆਂ ਗੋਲੀਆਂ ਤੀਰ ਬਰਛੇ ਆ ਰਹੇ ਨੇ ਨਾ ਉਹ ਨਹੀਂ ਗਿਣੇ ਜਾ ਸਕਦੇ ਤੁਸੀਂ ਕਿਵੇਂ ਖੜੋਗੇ ਗੜੀ ਦੇ ਉੱਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਦੇਖਣਾ ਚਾਹੁੰਦਾ ਕਿਵੇਂ ਮੇਰੇ ਸਿੰਘ ਸ਼ਹੀਦ ਹੋ ਰਹੇ ਨੇ ਮੈਂ ਦੇਖਣਾ ਚਾਹੁੰਦਾ ਅਜੀਤ ਸਿੰਘ ਦੇ ਮੱਥੇ 'ਚ ਕਿਹੜੀ ਗੋਲੀ ਪੈਂਦੀ ਹੈ ਕਿਹੜੀ ਤਲਵਾਰ ਕਿਵੇਂ ਉਹਦੇ ਅੰਗ ਅੰਗ ਨੂੰ ਕੱਟਦੀ ਹੈ ਮੈਂ ਅੱਖੀਂ ਦੇਖਣਾ ਚਾਹੁੰਦਾ ਭਾਈ ਦਇਆ ਸਿੰਘ ਹੈਰਾਨ ਬੜਾ ਤਕੜਾ ਜਿਗਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪੁੱਤ ਨੂੰ ਆਹ ਚੜ੍ਹ ਕੇ ਚਮਕੌਰ ਦੀ ਗੜੀ ਤੇ ਖੜ ਕੇ ਜੰਗ ਦੇਖਦੇ ਨੇ ਜਿਉਂ ਹੀ ਬਾਬਾ ਅਜੀਤ ਸਿੰਘ ਜੀ ਨੇ 392 ਤੋਂ ਉੱਤੇ ਤੀਰ ਖਾ ਕੇ ਸ਼ਹੀਦੀ ਪ੍ਰਾਪਤ ਕੀਤੀ ਦੇਖਦੇ ਨੇ ਕਿਵੇਂ ਸਿੰਘਾਂ ਦੇ ਬਾਹਾਂ ਜੁਦਾ ਹੁੰਦੀਆਂ ਨੇ ਕਿਵੇਂ ਧੜ ਜੁਦਾ ਹੁੰਦੇ ਨੇ ਤਿਉਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਣ ਦੇ ਨਾਲ ਜਕਾਰਾ ਛੱਡਿਆ ਗੱਜ ਕੇ ਬੋਲੋ ਸਤਨਾਮ ਮਾਣ ਨਾਲ ਜਕਾਰਾ ਛੱਡਿਆ 3 ਜਥੇ ਸ਼ਹੀਦ ਹੋ ਗਏ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਚੌਥਾ ਜਥਾ ਜਦੋਂ ਜਾਣ ਲੱਗਿਆ ਬਾਬਾ ਜੁਝਾਰ ਸਿੰਘ ਐ ਪਿਤਾ ਜੀ ਕਦੇ ਬਚਪਨ ਚ ਖਿਡੌਣੇ ਨਹੀਂ ਮੰਗੇ ਕਦੇ ਨਹੀਂ ਕੁਛ ਮੰਗਿਆ ਸਾਰੀ ਉਮਰ ਆਨੰਦਗੜ੍ਹ ਦੇ ਕਿਲੇ ਚ ਰਹੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ ਮਹਾਰਾਜ ਐ ਪਿਤਾ ਜੀ ਅੱਜ ਮੈਂ ਥੋਤੋਂ ਇੱਕ ਚੀਜ਼ ਮੰਗਦੇ ਆ ਜਿੱਥੇ ਮੇਰਾ ਵੱਡਾ ਭਰਾ ਅਜੀਤ ਸਿੰਘ ਚਲਿਆ ਗਿਆ ਮੈਨੂੰ ਵੀ ਉੱਥੇ ਜਾ ਲੈਣ ਦਿਓ
मैनू पता है वड्डे भराता जी गुरु तेग बहादुर दादा जी की गोदी विच चले गए, मैनू भी जा लैन दिओ। मोहे मरने का चाओ है मरो ता हर कै, जेड़ी मौत तों जरे जग सारा भगता ने, जेड़ी मौत तों डरे जग सारा फिर बाबा जुझार सिंह जी गुरु गोबिंद सिंह महाराज ने अपनी अखां दे सामने दी आखरी निशानी भी जंग विच तोरी। अखां दे सामने तां अपनी आखरी निशानी वंश दी बाबा जुझार ही सिंह ही सी ना। अखां दे मैं सामने दी गल करदा, बाकी तां परिवार खेरू खेरू होया सी, ओह भी गुरु गोबिंद सिंह महाराज ने अपने हथीं तोरते। बाबा जुझार सिंह जी जंग विच शहीद होए, भाई दया सिंह महाराज थोड़े पुत्र शहीद हो रहे, तुसी जकारे छड़ रहे हो, घर विच पिंड च एक मौत हो जाए नौजवान दी, महीना कोई रोटी नहीं खांदा जज नाल। पर धन सी कलंगियां वाले पातशाह महाराज दे उत्ते तीन प्यारे बाबा हिम्मत सिंह, बाबा मोहकम सिंह ते बाबा साहिब सिंह जी, तीन पंज प्यारियां जो तीन प्यारे शहीद होए ते दो बड़े लाल महाराज शहीद होए, ते आथने दे वेले रहरस तो बाद गुरु गोबिंद सिंह महाराज वचन करते ने, ऐ सिंघो कालू जंग दे मैदान च असी जूझांगे, असी टाकरा करांगे। वाह गुरु गोबिंद सिंह महाराज एक एक सिंह नू सवा सवा लख दा पहरा दे देण वाला महाराज वचन करते होंगे, उहदे नाल आप पता नहीं किन्ने अरबां खरबां दे पहरे होने। कदे देखियो सोच के जे गुरु गोबिंद सिंह महाराज वो जंग दे मैदान विच उतर जांदे ना, बड़े बड़े आके औरंगजेब ने तीन बड़े जरनैल भेजे सी, नूरा खां मलेरकोटले नवाब दा भरा, दो जरनैल होर सी, बड़ा मान दे नाल कहिंदे मैं फड़ूं गुरु गोबिंद सिंह नूं, दो तां महाराज ने पौड़ी ला के किले ते चढ़न वालियां नूं मत्थे ते मार के तीर उथी ढैव टेरी करता, कहिंदे तीजे जरनैल ने डर के गढ़ी दे नाल ही मूँह ला लिया अपना। जफरनामे विच महाराज उहदे बारे लिखते ने, औरंगजेबा तू जरनैल भेजे सी तीन, कहिंदे तेरे तीजे जरनैल ने गढ़ी दे नाल मत्था ला के डर के बह गया, जे किते साडे किन्नी ओह मुख कर लैंदा ना असी तीर इक उहनू भी बख्श देना सी। बोलो सतनाम, एक तीर उहनू भी बख्श देना सी। ते महाराज भी जो सिंघां ने इन्नी गल सुनी, भाई दया सिंह महाराज कहन लगे, नहीं महाराज तुसीं इत्थों चले जावो, हुण सिंघ जूझणगे कोई गल नहीं। गुरु गोबिंद सिंह महाराज वचन करन लगे, कहिंदे ऐ सिंघो कदे सुनिया भी जरनैल सेना नूं छड्ड के भज गया होवे, मैनू कहना सिखा ने भी आप गुरु भज गया ते सिखा नू लड़न वास्ते छड्ड गया। भाई दया सिंह महाराज कहन लगे, महाराज जे टहनियां टुट जान ना, टहनियां नू झाड़ दिए दरख्त दे नालों, जे जड़ होवे टहनियां फेर निकल आउंदियां। महाराज तुसी सिख पंथ दी जड़ो मूल हो, तुसी तां साडे वर्गी फौज फिर भी तैयार कर लोगे। महाराज नूं पंजे सिंघां ने हुक्म कीता ते महाराज कोले अपना अखीरला ताज सी, जिहड़ी महाराज ने दस्तार च बन्नी हुई सी, सवा लख दी कलंगी। महाराज ने वह कलंगी भी पंथ नूं बख्शी भाई संगत सिंह जी ने, ते उत्थे महाराज ने फिर फारसी च जगारा छड्डिया सी, पीरे वजीर। महाराज ने फारसी जगारा छड्डिया, सिंघो मैं डर के नहीं चलिया,
ਇਹਦਾ ਮਤਲਬ ਸੀ ਜਾਂਦਾ ਪੀਰ। ਜਕਾਰਾ ਛੱਡ ਕੇ ਅੱਗੇ ਕੁਝ ਥੋੜੀ ਅੱਗੇ ਜਾ ਕੇ ਬਣਿਆ ਗੁਰਦੁਆਰਾ ਤਾੜੀ ਸਾਹਿਬ। ਇਹਦਾ ਅਰਥ ਪਤਾ ਕੀ ਸੀ? ਤਾੜੀ ਮਹਾਰਾਜ ਨੇ ਤਾਂ ਮਾਰੀ ਹੈ ਸਿੰਘੋ, ਜਿਹੜੀ ਕੌਮ ਨੇ ਮੈਨੂੰ, ਜਿਹੜਾ ਅਕਾਲ ਪੁਰਖ ਨੇ ਮੈਨੂੰ ਪੰਥ ਬਖਸ਼ਿਆ ਸੀ, ਅੱਜ ਮੈਂ ਉਹ ਦੋਵੇਂ ਹੱਥ ਝਾੜ ਕੇ ਚੱਲਿਆ। ਬੋਲੋ ਸਤਨਾਮ। ਜਿਹੜਾ ਕੁਝ ਮੈਨੂੰ ਕੌਮ ਨੇ ਬਖਸ਼ਿਆ ਤਾਂ ਮਹਾਰਾਜ ਨੇ ਤਾੜੀ ਮਾਰੀ। ਤੇ ਜਾਂਦੇ ਨੇ ਗੜੀ ਵਿੱਚੋਂ ਨਿਕਲਦੇ ਜਕਾਰੇ ਛੱਡਦੇ, ਮੁਗਲੋ ਆਪਣਾ ਜ਼ੋਰ ਲਗਾ ਲੋ, ਬਾਬਾ ਆਪਣਾ ਜ਼ੋਰ ਲਗਾ ਲੋ, ਜਾਂਦੇ ਪੀਰ ਹਿੰਦੂਆਂ, ਜਾਂਦੇ ਪੀਰ ਹਿੰਦੂਆਂ ਦਾ, ਜਾਂਦੇ ਪੀਰ ਹਿੰਦੂਆਂ ਦਾ, ਮੁਗਲੋ ਆਪਣਾ ਜ਼ੋਰ, ਜਾਂਦੇ ਪੀਰ ਹਿੰਦੂਆਂ ਦਾ, ਮੁਗਲੋ ਆਪਣਾ ਜ਼ੋਰ ਲਗਾ ਲੋ, ਜਾਂਦੇ ਇੰਨਾ ਬਚਨ ਕਰਦੇ ਮਹਾਰਾਜ ਗੜੀ ਵਿੱਚੋਂ ਚਲੇ ਨੇ। ਫਿਰ ਬੀਬੀ ਹਰਸ਼ਰਨ ਕੌਰ 19 ਸਾਲ ਦੀ ਨਵੀਂ ਵਿਆਹੀ ਸੀ, ਜਿਹਨੇ ਆਪਣਾ ਪਤੀ ਪ੍ਰੀਤਮ ਸਿੰਘ ਗੜੀ ਵਿੱਚ ਜੰਗ ਲੜਨ ਲਈ ਭੇਜਿਆ। ਨਾਲ ਹੀ 2 ਕਿਲੋਮੀਟਰ ਤੇ ਪਿੰਡ ਸੀ ਰਾਏਪੁਰ। ਪ੍ਰੀਤਮ ਸਿੰਘ ਜਿਹੜਾ 33ਵਾਂ ਸ਼ਹੀਦ ਹੋਇਆ ਗੜੀ ਦੇ ਵਿੱਚ, ਉਹ ਬੀਬੀ ਹਰਸ਼ਰਨ ਕੌਰ ਦਾ ਪਤੀ ਸੀ। ਨਵੀਂ ਵਿਆਹੀ ਸੀ, 16 ਸਾਲ ਦੀ ਉਮਰ ਸੀ ਬੀਬੀ ਹਰਸ਼ਰਨ ਕੌਰ ਦੀ। ਕਿਤੇ ਤਾਂ ਉਹ ਬਾਜੇ ਗਾਜਿਆਂ ਨਾਲ ਸਿਹਰੇ ਨਾਲ ਬਹਿ ਕੇ ਆਈ ਸੀ, ਅੱਜ ਉਹ ਜੰਗ ਵੱਲ ਤੋਰਦੀ ਹੈ ਬੀਬੀ ਹਰਸ਼ਰਨ ਕੌਰ। ਤੇ ਜਾਂਦੇ ਹੋਏ ਮਹਾਰਾਜ ਉਹਦੀ ਡਿਊਟੀ ਲਾ ਕੇ ਗਏ ਬੀਬੀ ਦੀ, ਹੈ ਬੀਬੀ। ਤੇ ਚਮਕੌਰ ਦੀ ਗੜੀ ਦੀ ਆਖਰੀ ਸ਼ਹੀਦ ਬੀਬੀ ਹਰਸ਼ਰਨ ਕੌਰ ਹੋਈ ਹੈ, ਜਿਹਨੂੰ ਜ਼ਾਲਮਾਂ ਨੇ ਸਿੰਘਾਂ ਦੇ ਸੰਸਕਾਰ ਕਰਦੇ ਹੋਏ ਨੂੰ ਜਲਦੀ ਚਿਖਾ ਵਿੱਚ ਸਿੱਟਿਆ। ਤੇ ਸਾਧ ਸੰਗਤ ਰਹਿੰਦੇ ਸਿੰਘਾਂ ਦਾ ਫਿਰ ਚਮਕੌਰ ਦੀ ਗੜੀ ਵਿੱਚ ਸੰਸਕਾਰ ਭਾਈ ਰਾਮਾ ਤੇ ਤਰਲੋਕਾ ਨੇ ਕੀਤਾ ਸੀ। ਤੇ ਅੱਗੇ ਫਿਰ ਜੇ ਪਨਾਹ ਦਿੱਤੀ ਤਾਂ ਉਹ ਵੀ ਪਠਾਨਾਂ ਨੇ। ਕਿੱਥੇ ਰਹਿ ਗਿਆ ਵੈਰ ਦੱਸੋ? ਇਹ ਨਾ ਸੋਚਿਓ ਵੀ ਵੈਰ ਮੁਗਲਾਂ ਨਾਲ ਸੀ, ਵੈਰ ਜ਼ੁਲਮ ਨਾਲ ਸੀ। ਜੇ ਪਨਾਹ ਦਿੱਤੀ ਭਾਈ ਗਨੀ ਖਾਂ, ਨਬੀ ਖਾਂ ਨੇ ਉੱਚਦਾ ਪੀਰ ਬਣਾ ਕੇ ਲਿਜਾਈ ਜਾਂਦੇ ਨੇ। ਪਿੱਛੇ ਭਾਈ ਧਰਮ ਸਿੰਘ ਤੇ ਭਾਈ ਦਇਆ ਸਿੰਘ ਪਿਛਲੇ ਪਾਵਿਆਂ ਨਾਲ ਲੱਗੇ ਨੇ। ਤੇ ਉੱਥੇ ਹੋਕਾ ਦਿੱਤਾ ਉੱਚਦਾ ਪੀਰ ਜਾ ਰਿਹਾ। ਉੱਚਦਾ ਪੀਰ ਦਾ ਮਤਲਬ ਪਤਾ ਕੀ ਹੈ? ਉੱਚ ਇੱਕ ਪਿੰਡ ਦਾ ਨਾਂ ਹੈ ਪਿੰਡ, ਤੇ ਮੁਸਲਮਾਨ ਧਰਮ ਦੇ ਵਿੱਚ ਉਹ ਪਿੰਡ ਨੂੰ ਸ਼੍ਰੋਮਣੀ ਗੱਦੀ ਦਾ ਪਿੰਡ ਕਿਹਾ ਜਾਂਦਾ। ਮੁਸਲਮਾਨਾਂ ਦੀ ਸ਼੍ਰੋਮਣੀ ਗੱਡੀ ਗੱਦੀ ਉੱਚ ਪੀਰ 'ਚ, ਉੱਚ ਪਿੰਡ ਦੇ ਵਿੱਚ, ਜਿਵੇਂ ਸਾਡਾ ਸ਼੍ਰੋਮਣੀ ਤਖਤ ਹੈ ਨਾ ਅਕਾਲ ਤਖਤ, ਜਿਹੜਾ ਉਹਦਾ ਹੁਕਮ ਹੋਊਗਾ ਉਹਦੇ ਸਿੰਘ ਸਹਿਬਾਨ ਹੋਊਗਾ ਅਕਾਲ ਤਖਤ ਦਾ, ਸਾਰੀ ਕੌਮ ਉਹਦਾ ਸਤਿਕਾਰ ਕਰੇਗੀ। ਜਿੱਥੇ ਵੀ ਜਾਏਗਾ ਉਹਦਾ ਸਤਿਕਾਰ ਪਹਿਲ ਦੇ ਆਧਾਰ 'ਤੇ ਹੋਏਗਾ ਵੀ ਅਕਾਲ ਤਖਤ ਦਾ ਜਥੇਦਾਰ ਹੈ। ਇਸੇ ਤਰ੍ਹਾਂ ਉੱਚਦੇ ਪੀਰ ਉੱਚ ਗੱਦੀ ਸੀ ਮੁਸਲਮਾਨਾਂ ਦੀ, ਜਿੱਥੇ ਵੀ ਉਹਦਾ ਪੀਰ ਜਾਂਦਾ ਸੀ ਉਹਨੂੰ ਨਮਸਕਾਰਾਂ ਹੁੰਦੀਆਂ, ਭੇਟਾਵਾਂ ਹੁੰਦੀਆਂ ਥਾਂ ਪਰ ਥਾਂ। ਤੇ ਗਨੀ ਖਾਂ, ਨਬੀ ਖਾਂ ਚੱਲੇ ਨੇ ਲੈ ਕੇ, ਮੁਗਲਾਂ ਦਾ ਘੇਰਾ ਪੈ ਗਿਆ। ਤੇ ਬਚਾਇਆ ਕਿਹਨੇ? ਫਿਰ ਕਾਜੀ ਨੇ। ਗੱਜ ਕੇ ਬੋਲੋ। ਉਹ ਵੀ ਪਠਾਨ ਸੀ, ਕਿ ਉਹ ਡਰਦੇ ਸੀ ਉੱਚ ਦੇ ਪੀਰ ਦੀ ਗੱਦੀ ਤੋਂ। ਮੁਸਲਮਾਨ ਵੀਰ ਵੀ ਇਹਨਾਂ ਦਾ ਬਚਨ ਸੱਤ ਹੁੰਦਾ। ਕਹਿੰਦਾ ਜੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ, ਫਿਰ ਛਕੋ ਆਓ ਪ੍ਰਸ਼ਾਦਾ ਪਾਣ। ਤੇ ਹੁਣ ਉਹ ਖਾਂਦੇ ਨੇ ਹੋਰ ਹਿਸਾਬ ਦਾ ਖਾਣਾ। ਭਾਈ ਦਇਆ ਸਿੰਘ ਕਹਿਣ ਲੱਗਿਆ, ਬਾਬੇ ਤੂੰ ਤਾਂ ਗਿਆ ਬਚ,
क्यों काजी ने नारा मारता भी उचते पीर जी का भाई रोजे रखे हुए भाई दया सिंह हुण पिछे लग्या है कहिंदा गुरु गोबिंद सिंह तुसी तां गए बच हुण इहने सानू खवाउणा उल्टा सिद्धा कहिंदा जे पीर दे रोजे रखे हुए ने इहदे चेलियां दे तां ही रखे हुए चेलियां ने तां नहीं रखे आओ ए शकण फिर ओह तो माछीवाड़े दे 2 किलोमीटर लगाहां गुरद्वारा है गुरद्वारा कृपान भेट साहब फिर उत्थे महाराज ने कहा कहिंदे जाओ सिंघो जो भी वस्तु आदक छकाउण उहनू कृपान भेट कर दिओ बोलो सतनाम वचन कीता तो प्रसाद भरम का नाश ऐसी कृपा हुई साध संगत महाराज की कृपा दृष्टि दे नाल ओह प्रसाद बन गया सतगुर सिख की करे प्रतपाल सेवक को गुर सदा दयाल सतगुर सिख की करे प्रतपाल सतगुर सिख की करे प्रतपाल सेवक को गुर सदा दयाल परमेश्वर सदा ही दयाल होंदा है सदा ही लाजां रखदा है बस सानू ही नहीं चलना आउंदा फिर उत्थे गुरद्वारा बनिया कृपान भेट साहब ते साध संगत अज कृपाना ते भी शंके होंदे ने क्यों भेट करदे हो की हो गया कहिंदे ने इन्हां ने डांगां चक्कियां होईयां ने सिखी रूप जी भी गुरु ग्रंथ साहिब महाराज नूं आम किताब ही बना दईए बोलो सतनाम ए लै के चले हुए कहिंदे जी इन्हों के गर्मी लगती है तुम कूलर लाने पिछे जो काफ़ी विवाद होया इन्हों कूलर लाने इन्हों के ठंड लगती है कंबल दने नाले एक पासे तो कही जाने प्रगट गुरां की दे ते दूजे पासे शंके कर दे जोतां ते शंके नारियल ते लूलो वाले महापुरख एक बचन सुनाउंदे बहुत टाइम पहला मैं उन्हां दा बचन सुनिया कहिंदे महापुरख असीं कहिंदे बाहर कथा करन गए हुए फॉरन कंट्री उत्ते खंड पाठ दे भोग ते मैं कथा करनी सी कहिंदे एक बहुता सियाणा आया कहिंदे मत्था भी नहीं टेकिया चज नाल उत्ते पिया सी नारियल कहिंदा जी आ नारियल रखे है महापुर कहिंदे मैं समझ गया भी इहनू बुखार दुआ चढ़िया होया तार दिंदे आ कोई कहिंदे जी तुसी नारियल रखणा तां बामणा दा हुंदा है गज के बोलो सतनाम श्री वाहेगुरु महापुर कहिंदे बामणा दा किहड़ा गिट्टिआं नूं लगदा है ਬਾਹਮਣਾਂ ਦੇ ਕਿਹੜਾ ਗਿੱਟੇ ਲਾਉਂਦੇ ਤਾਂ ਫਲ ਹੈ ਇੱਕ ਦਰਖਤ ਨੂੰ ਲੱਗਣ ਵਾਲਾ 3 ਦਿਨ ਹੋ ਗਏ ਖੰਡ ਪਾਠ ਚੱਲਦੇ ਨੂੰ ਕਿਸੇ ਹੋਰ ਨੂੰ ਤਾਂ ਐਲਰਜੀ ਹੋਈ ਨਹੀਂ ਤੂੰ ਮੱਥਾ ਵੀ ਨਹੀਂ ਚੱਜ ਨਾਲ ਟੇਕਿਆ ਤੂੰ ਧੌਣ ਸਾਰੀ ਸ਼ੰਕੇ ਸ਼ੁਰੂ ਕਰਨ ਲੱਗ ਗਿਆ ਬੰਬੇ ਸਾਈਡ ਚਲੇ ਜਾਓ ਉੱਧਰ ਰੀਤੀ ਰਿਵਾਜ਼ ਹੈ ਕੋਈ ਮਹਿਮਾਨ ਘਰ 'ਚ ਆ ਜਾਵੇ ਨਾ ਉਹ ਪਹਿਲਾਂ ਆਉਣ ਸਾਰ ਉਹਨੂੰ ਨਾਰੀਅਲ ਦਾ ਪਾਣੀ ਪਿਆਉਂਦੇ ਨੇ ਉੱਧਰਲੀ ਸਾਈਡ ਅੱਜ ਵੀ ਇਹੀ ਚੀਜ਼ ਹੈ ਫਿਰ ਜਿਹੜੇ ਸਿੱਖ ਉੱਤੇ ਪਾਣੀ ਪੀਂਦੇ ਹੋਣਗੇ ਨਾਰੀਅਲ ਦਾ ਮੇਰੇ ਖਿਆਲ ਉਹ ਤਾਂ ਸਾਰੀ ਬਾਹਮਣ ਬਣ ਗਏ ਹੋਣੇ ਉਹ ਤਾਂ ਸਾਰੀਆਂ ਬੀਬੀਆਂ ਮਲਦੀਆਂ ਤੁਸੀਂ ਝੱਸਦੇ ਹੋ ਤੇਲ ਨਾਰੀਅਲ ਦੇ ਫਿਰ ਤੁਸੀਂ ਵੀ ਸਿੱਖ ਨਹੀਂ ਰਹੇ ਤੁਸੀਂ ਵੀ ਬਾਹਮਣ ਹੋ ਗਏ ਹੋਊਗੇ ਮਹਾਂਪੁਰਖਾਂ ਨੇ ਬਚਨ ਕੀਤਾ ਕਹਿੰਦੇ ਤੂੰ ਨਹੀਂ ਛਕਣਾ ਨਾ ਛੱਕ ਕਹਿੰਦੇ ਇਹਦੀ ਰਜਿਸਟਰੀ ਫਿਰ ਬਾਹਮਣਾਂ ਨੂੰ ਕਾਹਨੂੰ ਕਰਾਉਣਾ ਬਾਹਮਣਾਂ ਦੇ ਕਦੇ ਕੂਣੀਆਂ ਨੂੰ ਲੱਗਦੇ ਹੈ ਕਹਿੰਦੇ ਨਾਰੀਅਲ ਦੇ ਦਿਓ ਬਾਹਮਣਾਂ ਨੂੰ ਮਰੂਦ ਦੇ ਦਿਓ ਖੱਤਰੀਆਂ ਨੂੰ ਖਜੂਰਾਂ ਤਾਂ ਮੁਸਲਮਾਨਾਂ ਨੇ ਸਾਂਭੀਆਂ ਹੋਈਆਂ ਹੀ ਹੈ ਕੇਲੇ ਦੇ ਦਿਓ ਬਾਣੇ ਨੂੰ ਤੁਸੀਂ ਕਹਿੰਦੇ ਟੱਲੀਆਂ ਹੀ ਵਜਾਇਓ ਫਿਰ ਬੋਲੋ ਸਤਨਾਮ ਤੁਸੀਂ ਵਜਾਇਓ ਟੱਲੀਆਂ ਆਹ ਸਾਡਾ ਹਾਲ ਹੋਇਆ ਪਿਆ ਸਿੱਖੀ ਦੇ ਵਿੱਚ ਵੜ ਕੇ ਸਿੱਖੀ ਦੀਆਂ ਜੜ੍ਹਾਂ ਵੱਢਣ ਵਾਲੇ ਸਿੱਖੀ ਹੋਏ ਪਏ ਨੇ ਅੱਜ ਰਹੋ ਵਿਚਾਰ ਉੱਥੋਂ ਫਿਰ ਮਹਾਰਾਜ ਉੱਚਦਾ ਪੀਰ ਬਣ ਕੇ ਆਲਮਗੀਰ ਸਾਹਿਬ ਸਾਰਾ ਇਤਿਹਾਸ ਜਾਣਦੇ ਹੋ ਅੱਜ 13 ਪੋਹ ਹੈ 9 ਪੋਹ ਨੂੰ ਫਿਰ ਸ਼ਹੀਦ ਹੋਏ ਭਾਈ ਸੰਗਤ ਸਿੰਘ 10 ਪੋਹ ਨੂੰ ਸ਼ਹੀਦੀ ਬੀਬੀ ਹਰਸ਼ਰਨ ਕੌਰ ਅਤੇ ਉਦਣੀ ਸਾਹਿਬਜ਼ਾਦੇ 9 ਪੋਹ ਨੂੰ ਕੋਤਵਾਲੀ ਵਿੱਚ ਰਹੇ ਮਰਿੰਡੇ 10 ਪੋਹ ਨੂੰ ਲੈ ਕੇ ਗਏ ਸੂਬੇ ਦੀ ਕਚਹਿਰੀ 11 ਪੋਹ ਨੂੰ ਲੱਗੀ ਕਚਹਿਰੀ ਅਤੇ 12 ਪੋਹ ਨੂੰ ਉਹ ਠੰਡ ਵਿੱਚ ਸੜਦੇ ਨਾ ਕੋਈ ਕੰਬਲ ਨਾ ਕੋਈ ਰਜਾਈ ਕੁਛ ਵੀ ਨਹੀਂ ਬਸਤਰ ਵੀ ਐਂ ਸੀ
कि जिवें गिले हुए उस हिसाब नाल सुक के हुण सलाबा वस्त्र उह सगों दुगनी ठंड लगती है सलाबे च अद सुकिया जा हो जाता हुण सर्दी होई पई कपड़े सुकते ने किते धुप सूरज देवता आपदी मौत च रहिंदा उह मूँह ही नहीं दिखाउंदा किसे पर उस समय तां सात संगत पोह दी धुंद उत्तों दी इन्ना कोहरा वगदा होवे नाल दी नदी किन्नी ठंड होएगी उतों ठंडा बुरज हुण तां ही कहिंदे ऐ क्यों वजीरा खां सरहंद नहीं है असल विच उहदा नाम है सिरहंद सिरहंद तो भाव सी मुगलां दा सिर सी उह धरती जे किसी नूं सरहंद दी कचहरी च पेश होना पै जांदा ना थर थर कंबण लग जांदे सी सरमौर सी सरहंद सी उह मुगलां दी कचहरी दा तां करके उत्थे फिर कचहरी दे विच गुरु कह लाला ने इन्नी मन्नी जकारे छड के वजीर खां दा हंकार तोड़िया ते बारह पोह नूं वी कचहरी लगी अपने दादा जिया की कुरबानियां बड़िया बजुर्गों की कुरबानियां याद करते हुए गुरु के लाला ने हस हस के कहा हस हस के कीतियां कुरबानियां हस हस के कीतियां कुरबानियां हस कुरबानियां हस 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 कीतियां कुरबानियां कीतियां कुरबानियां की ना मन्नी लाला हस हस कीतियां कुरबानियां की ना मन्नी लाला ने हस ਇੰਨਾ ਮੰਨਦੇ ਹੋਏ ਸਾਧ ਸੰਗਤ ਨੀਹਾਂ ਦੇ ਵਿੱਚ ਚਿਣ ਕੇ ਜਕਾਰੇ ਛੱਡਦੇ ਹੋਏ ਪਰਮੇਸ਼ੁਰ ਦੀ ਬਾਣੀ ਦਾ ਲੜ ਨਹੀਂ ਛੱਡਿਆ ਮਰਦੇ ਸਵਾਸ ਤੱਕ ਸਾਧ ਸੰਗਤ ਸਾਹਿਬਜ਼ਾਦਿਆਂ ਨੇ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ ਕਿੰਨੀ ਛੋਟੀ ਉਮਰ ਸੀ ਬਾਬਾ ਫਤਿਹ ਸਿੰਘ ਜੀਆਂ ਦੀ ਸਾਧ ਸੰਗਤ ਫਿਰ ਵੀ ਜਪਜੀ ਸਾਹਿਬ ਦੀ ਬਾਣੀ ਕੰਠ ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਸੱਤ ਸਾਲ ਦੇ ਬੱਚੇ ਨੂੰ ਪੰਜ ਸਾਲ ਦੇ ਬੱਚੇ ਨੂੰ ਕੀ ਸੋਝੀ ਹੁੰਦੀ ਹੈ ਅਤੇ ਸਾਡੇ ਵਾਲਿਆਂ ਨੂੰ ਅੱਜ ਕਹਿ ਦਿਓ ਵੀ ਭਾਈ ਗੁਰਦਾਸ ਦੀਆਂ ਬਾਰਾਂ ਪੜ੍ਹ ਲਓ ਇਹਨੂੰ ਬਾਰਾਂ ਨਹੀਂ ਚੰਗੀਆਂ ਲੱਗਦੀਆਂ ਗੁਰਦਾਸ ਦੇ ਟੱਪੇ ਚੰਗੇ ਲੱਗਦੇ ਆ ਬੋਲੋ ਸਤਨਾਮ ਟੱਪੇ ਹੀ ਚੰਗੇ ਲੱਗਦੇ ਆ ਜਿਹੜਾ ਮਰਜ਼ੀ ਗੀਤ ਸੁਣ ਲਓ ਪੰਜ ਸਾਲ ਦੇ ਜਵਾਕ ਨੂੰ ਉਹੀ ਗੀਤ ਸੁਣਾ ਦਿਓ ਮੂਲ ਮੰਤਰ ਨਹੀਂ ਆਉਂਦਾ ਕੱਖ ਨਹੀਂ ਛੱਡਿਆ ਸੀ ਸਿੱਖੀ ਦਾ ਬੱਚਿਆਂ ਨੂੰ ਕਿਤੇ ਬਾਣੀ ਪੜ੍ਹਾਉਣੀ ਕਦੇ ਕੰਠ ਕਰਾਈਏ ਬੱਚਿਆਂ ਨੂੰ ਬਾਣੀ ਨਹੀਂ ਉਹ ਸਾਤੋਂ ਕੰਠ ਨਹੀਂ ਹੁੰਦੀ ਗੀਤ ਜਿੰਨੇ ਮਰਜ਼ੀ ਕੰਠ ਕਰਾ ਲਓ ਟੱਪੇ ਜਿਹੜੇ ਮਰਜ਼ੀ ਸੁਣ ਲਓ ਆ ਬੀਬੀਆਂ ਮੂੰਹ ਜੋੜ ਜੋੜ ਵਿਆਹਾਂ 'ਚ ਹੇਕਾਂ ਲਾਉਂਦੀਆਂ ਆ ਹੁਣ ਮਹਾਰਾਜ ਦੀ ਹਜ਼ੂਰੀ ਥੋਤੋਂ ਇੱਕ ਬੋਲ ਨਹੀਂ ਨਿਕਲਦਾ ਮੈਂ ਕਿਹੜਾ ਕੋਈ ਗਾਇਕ ਹੈ ਜਿਹੜਾ ਇਕੱਲੇ ਨੇ ਪੈਸੇ ਲਏ ਹੈ ਵੀ ਤੁਹਾਨੂੰ ਮੈਂ ਇਕੱਲਾ ਹੀ ਸੁਣਾਉਂਦਾ ਰਹਾਂ ਤੁਸੀਂ ਵੀ ਸਹਿਯੋਗ ਦੇ ਲਿਆ ਕਰੋ ਮਾੜਾ ਮੋਟਾ ਨਹੀਂ ਤਾਂ ਤੁਸੀਂ ਤਾਂ ਪੰਡਾਲ ਗੂੰਜੇ ਤੁਹਾਡਾ ਤਾਂ ਸ਼ਰਮ ਦੇ ਮਾਰੇ ਨਹੀਂ ਤੁਸੀਂ ਬੋਲਦੇ ਵੀ ਖਰੇ ਪਤਾ ਨਹੀਂ ਕੀ ਸ਼ਰਮ ਹੈ ਵਿਆਹਾਂ 'ਚ ਨਹੀਂ ਸ਼ਰਮ ਆਉਂਦੀ ਮਹਾਰਾਜ ਕਹਿੰਦੇ ਹੁੰਦੇ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ ਦੁਰਫਿੱਟੇ ਮੂੰਹ ਜਿਹੜੇ ਬਾਣੀ 'ਚ ਵੀ ਨਹੀਂ ਬੋਲਦੇ ਸ਼ਬਦ ਵੀ ਨਹੀਂ ਤੁਸੀਂ ਬੋਲ ਸਕਦੇ ਕੀ ਸਾਡੀ ਸਿੱਖੀ ਦਾ ਹਾਲ ਹੁੰਦਾ ਜਾ ਰਿਹਾ ਹਾਂ ਅਸੀਂ ਸਿੱਖ ਐਡੀਆਂ ਮਹਾਨ ਕੁਰਬਾਨੀਆਂ ਨੂੰ ਯਾਦ ਤਾਂ ਕਰਦੇ ਹਾਂ ਉਹਨਾਂ ਦੀ ਯਾਦ ਵਿੱਚ ਕੁਛ ਖੱਟ ਵੀ ਲਓ ਆ ਮੈਂ ਪਰਸੋਂ ਚੌਥੇ ਮੇਰਾ ਦੀਵਾਨ ਸੀ ਬਰਨਾਲੇ ਉੱਧਰੋਂ ਮੈਂ ਆਉਂਦਾ ਦੇਖਾਂ ਟਰਾਲੀਆਂ ਲੱਦੀਆਂ ਜਾ ਰਹੀਆਂ ਨੇ ਚੰਗੀ ਗੱਲ ਹੈ ਨੌਜਵਾਨ ਜਾਂਦੇ ਨੇ ਪਰ ਮੈਂ ਕਹਿੰਦਾ ਇਹੋ ਜਿਹਾ ਜਾਣ ਨਾਲੋਂ ਤਾਂ ਘਰ ਹੀ ਬਹਿ ਕੇ ਯਾਦ ਕਰ ਲਓ ਵੱਡੇ ਵੱਡੇ ਦਾੜਿਆਂ ਵਾਲੇ ਸਿੰਘ ਮੈਂ ਦੇਖੇ ਨੇ ਜਾਂਦੇ ਤਾਂਸ਼ਾਂ ਕੁੱਟਦੇ ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਮੈਂ ਅੱਖੀਂ ਦੇਖੇ ਮੈਂ ਝੂਠ ਨਹੀਂ ਬੋਲਦਾ ਮਹਾਰਾਜ ਜਿੰਨੀਆਂ ਮੈਨੂੰ ਟਰਾਲੀਆਂ ਮਿਲੀਆਂ ਵੱਡੇ ਵੱਡੇ ਦਾੜੇ ਉਹਨਾਂ ਦੇ ਅਤੇ ਤਾਂਸ਼ ਖੇਡਦੇ ਜਾ ਰਹੇ ਉਹ ਮਹਾਰਾਜ ਨੇ ਸਾਨੂੰ ਜਵਾਰੀ ਬਣਾਇਆ ਸੀ
ਤਾਂਛਾਂ ਖੇਡਣ ਵਾਲਾ ਜਵਾਰੀ ਨਹੀਂ ਸੀ ਬਣਾਇਆ, ਮਹਾਰਾਜ ਨੇ ਸਾਨੂੰ ਤਾਂ ਨਾਮ ਦਾ ਜਵਾਰੀ ਬਣਾਇਆ ਸੀ। ਬੋਲੋ ਸਤਨਾਮ। ਕਬੀਰ ਲੁੱਟਣਾ ਹੈ ਤੋ ਲੁੱਟ ਲੈ, ਰਾਮ ਨਾਮ ਹੈ ਇਹਦਾ ਜਵਾਰੀ ਬਣਾਇਆ ਸੀ, ਨਾਮ ਦਾ ਵਪਾਰੀ ਬਣਾਇਆ ਸੀ ਤੈਨੂੰ। ਤੇਰਾ ਹੁਣ ਬੰਦਨੇ ਦਾ ਵੇਲਾ, ਵੇਲੇ ਨੂੰ ਬੰਦ ਲੈ। ਤੇਰਾ ਹੁਣ ਬੰਦਨੇ ਦਾ ਵੇਲਾ, ਵੇਲੇ ਨੂੰ ਬੰਦ ਲੈ ਮਨਾ। ਤੇਰਾ ਹੁਣ ਬੰਦਨੇ ਦਾ ਵੇਲਾ, ਤੇਰਾ ਹੁਣ ਬੰਦਨੇ ਦਾ ਵੇਲਾ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ। ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ। ਸੋ ਕਹੀਅਤ ਹੈ ਆਤਮ ਜਣੇ ਸਗਲ ਵਸ ਤਾਂ ਕਹਿ ਜਾ ਕਾ ਸਤਿਗੁਰ ਪੂਰਾ। ਉਹ ਤੂੰ ਜਪਤਾ ਸਹੀ, ਤੈਨੂੰ ਸਾਰੀ ਸ੍ਰਿਸ਼ਟੀ ਦਾ ਵਿਨਾਸ਼ੀ ਰਾਜ ਪਰਮੇਸ਼ਰ ਦਿੰਦਾ। ਸ੍ਰਿਸ਼ਟੀ ਦਾ ਕੀ ਲੋਕ ਸੁਖੀਏ, ਪਰਲੋਕ ਸੁਹੇਲੇ, ਉਹ ਪਰਲੋਕ ਦਾ ਵੀ ਸੁੱਖ ਦਿੰਦੇ ਨੇ ਸੱਚੇ ਪਾਤਸ਼ਾਹ। ਐਡੀ ਮਹਾਨ ਕੁਰਬਾਨੀਆਂ ਨੇ ਤੇ ਫਤਿਹਗੜ੍ਹ ਸਾਹਿਬ ਜਾਂਦੀਆਂ ਜੇਬਾਂ 'ਚ ਤਾਂਛਾਂ ਤੇ ਹੱਥਾਂ 'ਚ ਦੇਗ, ਉਹ ਨਹੀਂ ਕੁਛ ਕੁਰਬਾਨ ਹੁੰਦਾ। ਮਾਫ ਕਰਨਾ, ਵਿੱਚ ਇਹੋ ਜਿਹੇ ਵੀ ਪਾਪੀ ਪੁਰਸ਼ ਪਏ ਨੇ ਜੇਬ ਦੇ ਵਿੱਚ ਜਰਦੇ ਦੀ ਪੂੜੀ ਤੇ ਹੱਥਾਂ ਤੁਸੀਂ ਦੇਗਾਂ ਚੱਕੀ ਫਿਰਦੇ। ਇਹ ਕਿਸੋਂ ਦਾ ਸਿਧਾਂਤ ਹੈ? ਸੋ ਆਓ, ਇਹ ਮਹਾਨ ਕੁਰਬਾਨੀਆਂ ਮਹਾਰਾਜ ਨੇ ਕੀਤੀਆਂ, ਪਰਿਵਾਰ ਨੇ ਕੀਤੀਆਂ। ਸਮਾਂ 12:30 ਹੋ ਗਏ, ਸਾਰਾ ਇਤਿਹਾਸ ਸਰਵਣ ਕਰਾਇਆ, ਕਿਉਂ ਕੱਲ੍ਹ ਬਾਬਾ ਜੀ ਆਏ ਹੋਣੇ ਫੱਕਰ ਜੀ, ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਇਆ ਹੋਣਾ। ਮੈਂ ਤਾਂ ਵੱਡੇ ਸਾਹਿਬ ਚਮਕੌਰ ਦੀ ਗੜੀ ਦਾ ਇਤਿਹਾਸ ਜਿੰਨੀ ਕੁ ਪਰਮੇਸ਼ੁਰ ਨੇ ਮਤਬੁੱਧ ਬਖਸ਼ੀ ਮੈਂ ਬੋਲੇ ਹਾਂ, ਆਪ ਸੰਗਤ ਦੀ ਕਿਰਪਾ ਦੇ ਨਾਲ ਨਹੀਂ, ਪਰਮੇਸ਼ੁਰ ਦੀ ਕਿਰਪਾ ਦੇ ਨਾਲ ਬੋਲਿਆ ਵੀ ਨਹੀਂ ਜਾਂਦਾ। ਜੇ ਮੈਂ ਕੋਈ ਕੁਛ ਗੁਰਮਤ ਦੇ ਉਲਟ ਗੱਲ ਕਹਿ ਗਿਆ ਹੋਵਾਂ ਤਾਂ ਮੈਨੂੰ ਮਾਫ਼ ਕਰਿਓ। ਜੇ ਮੈਂ ਮਨਮਤ ਦੇ ਉਲਟ ਬੋਲਿਆ ਹੋਵਾਂ ਉਹ ਮੈਂ ਬੋਲਣੋਂ ਨਹੀਂ ਹਟਦਾ, ਕਿਉਂ ਮੇਰਾ ਫਰਜ਼ ਹੈ। ਚੌਂਕੀਦਾਰ ਦਾ ਫਰਜ਼ ਕੀ ਹੁੰਦਾ? ਸੱਚ ਬੋਲਣਾ। ਜੇ ਮਨਮਤ ਨਵੀਂ ਤਰਕਾਰਾਂ ਪੈਂਦੀਆਂ ਰਹਿਣਗੀਆਂ। ਆਓ, ਇਸ ਯੁੱਗ ਦੇ ਅੰਦਰ ਯੁਗ ਮੈਂ ਸੋਭਾ ਨਾਮ ਕੀ ਬਿਨ ਨਾਮ ਹੈ, ਸੋਭ ਨਾ ਹੋਏ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪਨ ਕੀਆ ਨਾਨਕਾ ਆਪੇ ਹੀ। ਸਰਗੁਣ ਤੇ ਨਿਰਗੁਣ ਉਹ ਪਰਮੇਸ਼ਰ ਦਾ ਹੀ ਸਰੂਪ ਨੇ, ਬਾਣੀ ਗੁਰੂ ਹੈ, ਗੁਰੂ ਬਾਣੀ ਹੈ। ਐਸ ਦੇ ਲੜ ਲੱਗ ਕੇ ਸ਼ਬਦ ਗੁਰੂ ਨੂੰ ਮੰਨਦੇ ਹੋਏ ਆਪਣਾ ਜੀਵਨ ਬਤੀਤ ਕਰੋ, ਸੇਧ ਲਓ ਸਾਹਿਬਜ਼ਾਦਿਆਂ ਦੇ, ਸ਼ਹੀਦਾਂ ਦੇ, ਸਿੰਘਾਂ ਦੇ ਜੀਵਨ ਤੋਂ, ਵੀ ਐ ਸੱਚੇ ਪਾਤਸ਼ਾਹ ਤੇਰੇ ਚਲਾਏ ਹੋਏ ਰਾਹਾਂ ਤੇ ਚੱਲ ਪਈਏ, ਤੇਰੇ ਵਰਗੇ ਤਾਂ ਨਹੀਂ ਬਣ ਸਕਦੇ। ਉਸ ਨਿਰੰਕਾਰ ਦੇ ਸਰੂਪ ਦਾ ਸਦਾ ਹੀ ਚੇਤ ਧਿਆਨ ਰੱਖਦੇ ਹੋਏ ਸ਼ਬਦ ਨੂੰ ਗੁਰੂ ਮੰਨੋ, ਕਦੇ ਬਾਣੀ ਪੜ੍ਹਦੀ ਇੱਛਾ ਨਾ ਕਰੋ ਵੀ ਸਾਨੂੰ ਉਹ ਗੁਰੂ ਦਰਸ਼ਨ ਦੇਵੇ। ਉਹ ਬਸ ਬਾਣੀਓ ਗੁਰੂ ਹੈ, ਦਸੇ ਗੁਰੂ ਇਹਦੇ ਵਿੱਚ ਹੀ ਹਾਜ਼ਰ ਨੇ। ਜਦੋਂ ਮਰਜ਼ੀ ਬਾਣੀ ਪੜ੍ਹੋ, ਕੋਈ ਵਹਿਮਾਂ 'ਚ ਨਹੀਂ ਪੈਣਾ ਵੀ ਆਹ ਵੇਲੇ ਬਾਣੀ ਨਹੀਂ ਪੜ੍ਹਨੀ, ਆਹ ਵੇਲੇ ਨਹੀਂ ਪੜ੍ਹੋ ਗੁਰਬਾਣੀ, ਜਿੰਨਾ ਚੌ ਨਾਲ ਪੜ੍ਹੋ ਗੁਰਬਾਣੀ ਜਿੰਨੀ ਪੜ੍ਹੀ ਜਾਂਦੀ ਹੈ, ਕਿਉਂ ਸਰਗੁਣ ਤੇ ਨਿਰਗੁਣ ਸਰੂਪ ਉਹ ਪਰਮੇਸ਼ਰ ਦੇ ਹੀ ਨੇ। ਤੇਰਾ ਹੀ ਰੂਪ ਨੇ ਸਰਗੁਣ ਤੇ ਨਿਰਗੁਣ ਦੋਵੇਂ, ਤੇਰਾ ਹੀ ਰੂਪ ਨੇ ਸਰਗੁਣ ਤੇ ਨਿਰਗੁਣ ਦੋਵੇਂ,
ਬੋਲ ਪੋ ਇਹ ਚ ਬੋਲ ਪੋ ਗੱਜ ਕੇ ਬੀਬੀਓ ਗੱਜ ਕੇ ਭਾਈਓ ਤੁਸੀਂ ਵੀ ਤੇਰਾ ਹੀ ਰੂਪ ਨੇ ਸਰਗੁਣ ਤੇ ਨਿਰਗੁਣ ਦੋਵੇਂ ਤੇਰਾ ਹੀ ਰੂਪ ਨੇ ਸਰਗੁਣ ਤੇ ਨਿਰਗੁਣ ਦੋਵੇਂ ਸਰਗੁਣ ਤੇ ਨਿਰਗੁਣ ਦੋਵੇਂ ਸਰਗੁਣ ਤੇ ਨਿਰਗੁਣ ਦੋਵੇਂ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ ਸਰਗੁਣ ਨਿਰੰਗੁਣ ਨਿਰੰਗਾ ਆਓ ਰੱਬ ਦੇ ਪਿਆਰੇ ਤੇ ਰੱਬ ਇੱਕੋ ਹੀ ਸਰੂਪ ਹੈ ਸਰਗੁਣ ਵੀ ਉਹਦਾ ਨਿਰਗੁਣ ਵੀ ਉਹਦਾ ਬਾਣੀ ਦੇ ਲੜ ਲੱਗੋ ਕੇਸਾ ਧਾਰੀ ਹੋਵੋ ਪਿਆਰਿਓ ਮਹਾਨ ਯਾਦ ਪਰਮੇਸ਼ਰ ਨੇ ਕੇਸ ਬਖਸ਼ ਕੇ ਕਿਹਾ ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਅਖੀਰਲੇ ਸਮੇਂ 'ਚ ਬਚਨ ਕੀਤਾ ਤੈਨੂੰ ਬਖਸ਼ੀਆਂ ਅੱਜ ਸਰਦਾਰੀਆਂ ਨੇ ਕੰਘਾ ਦੇ ਕੇ ਕਿਹਾ ਦਸ਼ਮੇਸ਼ ਜੀ ਨੇ ਕਦੇ ਚਰਨੀ ਸਹਿਬਾਂ ਤੇ ਉਸ ਤੋਂ ਬਾਅਦ ਅਰਦਾਸਾਂ ਹੋਣਗੀਆਂ ਹੁਕਮਨਾਮਾ ਸਹਿਬ ਫਿਰ ਆਪ ਸੰਗਤਾਂ ਪਰਮੇਸ਼ਰ ਦਾ ਨਾਮ ਜਪਦੇ ਹੋਏ ਲੰਗਰਾਂ 'ਚ ਹਾਜ਼ਰੀ ਲਵਾਇਓ ਗੱਜ ਵੱਜ ਕੇ ਪੜਿਓ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਸਤਿਗੁਰੂ ਮੈਂ ਰਾਗ ਰਤਨ ਪਰਵਾਰ ਪਰੀਆਂ ਸਭ ਦੋਤਾ ਗਾਓ ਵਰੀ ਗੱਜ ਕੇ ਕਹਿ ਨਾਨਕ ਆਨੰਦ ਏ ਮਨ ਮੇਰਿਆ ਤੂੰ ਹਰ ਨਾਲ ਰਹ ਤੂੰ ਮਨ ਮੇਰੇ ਅੰਗੀਕਾਰੋ ਕਰੇ ਤੇਰਾ ਸਭ ਨਾ ਗੱਲਾਂ ਸਦਾ ਸਾਚੇ ਸਾਹਿਬਾ ਕਿਆ ਨਹੀਂ ਕਰਦੇ ਰਹਿ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ ਸਾਚਾ ਜਿਨ ਭੁੱਖਾਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਸਦਾ ਕੁਰਬਾਨ ਜਿਸ ਦੀਆਂ ਏ ਕਹਿ ਨਾਨਕ ਸੁਣੋ ਸੰਦ ਦਾਰੋ ਵਾਜੇ ਕਰ ਸੁਭਾਗੈ ਸਬਦ ਵਾਜੇ ਕਲਾ ਜਿਤ ਕਰ ਤਾਰੀਆਂ ਤੁਰ ਕਰਮ ਪਾਇਆ
दुध जिन कौ से नाम हर कह लागे। आनंद सुनो बड़ भाग्य पार ब्रह्म प्रभ पाया, दुख रोग संताप उतरे, संत साजन पे सरसे पूरे, सुनते पुनीत कहते पवित सत गुर रहया पर पूरे। पवन गुरु पान माता तरत दिवस रात दोए खेले, चंगियाईयां बुरियाईयां वाजे धर्म, करमी आपो अपनी गे नेड़े गे, जिन्नी नाम ते आया नानक ते मुख उजले, जिन्नी नाम ते आया है नानक ते मुख उजले। बोलो वाहेगुरु जी का खालसा, वाहेगुरु जी का खालसा, वाहेगुरु जी का खालसा। तू ठाक।